मैं अपने ड्रीम समझदा लोगों के नाल मेरे ड्रीम चलते हैं, मैं उन्होंने भेजना चाहना जिहड़ा नहीं जा सकता। मैं पिछले 16 साल उही लोग भेजे जिहड़े नहीं जा सकते सी। अजे तक सिर्फ एम्बेसी फीस लई गई है, वह भी डायरैक्ट कटवाई गई सी मेरे कार्ड चो, उस तो बिना कोई पैसा नहीं लिया गया, तो वीजा तो दे दिता गया। विनय हैरी जी की टीम नू मैं रियली एप्रीशिएट करूँगी, विनय हैरी लई मैं बहुत ज़्यादा थैंक्स करती हूँ उन्होंने। पहले भी वीडियो बनाई, पहले भी तुम इंटरव्यू की, अब फिर कैमरे पर हाँ। $1500 कनेडा नहीं जाता बंदा, मैंने बथेर ने कहा कि मैं भेज के दिखाते, ये गरीब घर के बच्चे जो जा नहीं सी सकते। गरीब बंद जो बच्चों की हेल्प करते हैं वधिया कर रहे, जो उन्होंने बोलिया कि 1500 विच आएगा और बाद असी पैसे देने ने, लेकिन हाले तक असी पैसे नहीं, सारों वीजा ही देता आते थोड़े को 1500 नहीं है ना, अज नवी अनाउंसमेंट कर दिना मैं कोलो ला दिना, मैंने 6 महीने बाद दे दी। सच्ची कह रहे हो कैमरे देख के, उदो भी तुम क्या $1500 वाली गल, उदो यकीन नहीं हो, पर हूँ वाकई हो गई। चाना स्पोक्समैन के दर्शकों अगे मैं हाथ जोड़ के बेनती करता जी के किसी गरीब भैन भरा का बच्चा जिदे को रुपये ही है नहीं जानू, $1500 असी फीस तारनी है थोड़ी, वो मैं कोलो तार देंगा, तुम मैं 6 महीने बाद दे। मेरा छोटा लड़का एक वो भी कर रहा स्टडी, असी वो भी फाइल इन्होंने लवानी है, रिश्तेदार भी बहुत खुश ने, साडे रिश्तेदार भी कहिंदे असीं फाइल उहनां तों लवाउणी आ। बहुत बहुत धन्नवाद विनय हैरी सर दा एंड इहनां दी टीम दा जिन्हां ने सानूं इत्थे तक पहुँचाया, बहुत ज़्यादा भरोसा सानूं इहनां ते। इह सारे मैं अपनी कंपनी दे ब्रांड अंबैसडर बना ले, इहनां नूं इक टाइटल दित्ता, इक नवीं स्कीम शुरू कीती असीं इंटरनेशनल ब्रांड अंबैसडर दी। इह बच्चे जद तक PR नहीं हुंदे असीं इहनां दा हत्थ फड़ा, इहनां बच्चियां कोल कमिटमेंट लई आ कि बेटा तुसीं अज जा रहे हो, तुहाडे लई महाराज ने ईला वसीला बनाया, तुसी एको चीज़ की मैंने कमिटमेंट दे के जाओ, तुसी मदद जरूर करोगे आने वाले बच्चों की। ये बच्चे जिन्हें जा रहे ने तुहानू दिखा रहे हैं, ये तुहाडे इलाकियां दे ने, पंजाबी बच्चे ने, पंजाबी बोलते हैं, इन्हां बच्चों को मैं कमिटमेंट लई है कि आने वाली पीढ़ी का ये बहुत मदद करेंगे। जिन्हां ने अज बुला के सानू मान दिते, इज्जत मान, ये सब तो बेस्ट मन्नया जांदा इन्हां गल्लां दा, ते बाकी इन्होंने अगे भी साडे बच्चे नू जिम्मेवारी लई अगे तक PR तक तक इन्होंने जिम्मेवारी ली है, थोड़े बच्चे असी PR भी दवाओगे, थोड़े बच्चे नहीं साढ़े बच्चे। सब तो वधिया डीलिंग आई इन्हें, बहुत वधिया जाने के काम कर रहे, एक नंबर सब काम आ। बस मैं तो यही कहना चाहना मेरा इतों वीजा आया, तुम भी इतने आओ, एक मौका जरूर दो इन्होंने। एक पासे कनेडा वो लॉबी जा रही है 20-25 लाख खर्च के, फिर वो कहते काम है नहीं उत्थे, इस बच्चे काम की कोई प्रॉब्लम नहीं क्योंकि इन्हें गरीबी देखी है। कनेडा मजदूर चाहिए, जे तुसीं हार्डवर्क करो फिर कनेडा तुहाडे लई आ, फिर कनेडा च बड़ा ही काम जे, PR जे, सारे सपने साकार हो जाने जे, जे हड्ड राम पिया ना तो इत्थे भी कुछ नहीं है। अज मसला खड़ गया आ के पैसों ते, अगला कहिंदा वीजा रिफ्यूजल वाला तो कोई भी लवा दूगा, साढ़े को पैसे ही है नहीं, हुण दस वे आ जाओ भाई प्रीत जी आ जाओ। गल मुक्की $1500 दे विच कनेडा भेजन दी, ते पैसे भी बाद चो देने सी, मशहूरी कीती किसी ने गालां कढ़ियां, कोई कहता अफवाह वै, कोई कहता ठग हो चोर हो, ठीक है परवाह ही नहीं करता, मैं क्ढी चो जिन्हें जिन्ना कि दिमाग उन्नी समझना। $1500 दे विच कैनेडा जा सकते हो, ये गल कई लोगों अफवाह लगी पर कई सच लगी, जिन्होंने सच लगी उन्होंने फोन कमाया, तो अज उन्हों की जिंदगी बदल दिती है विनय जी ने। विनय जी अज जो नज़ारा देखा ना उरे, मैनू लगता वो खुशियाँ वो इन्ने जज्बात लोगों के, मेरे को कैमरे के अगे जो बिंतेश भी शूट कर रहे थे रो पई माता, मतलब तुसी की कर के रहे हो लोगों के नाल, मतलब लोग की कहते हैं कि असी पैसा कमाना है, पैसा कमाना है, तो दुनिया जिहड़ी है चलो किसी का भला हुंदा है नहीं हुंदा एक साइड कर देंदे हो, तुसी तां लगे ही इस पासे हो के भला करना। सपने साकार हुंदे है लोगों के, हर किसी का एक ड्रीम है कुछ करना है, लोग पैसे कमाने लिए बाहर जाते हैं, मेरे भी कुछ ड्रीम्स ने, मैं अपने ड्रीम समझदा लोगों के नाल मेरे ड्रीम चलते हैं, मैं उन्होंने भेजना चाहना जिहड़ा नहीं जा सकता। मैं पिछले 16 साल उही लोग भेजे जिहड़े नहीं जा सकते सी, किसी के नंबर घट सी, किसी के बैंड घट सी, कोई रिफ्यूज़ हुंदा सी, किसी को आइलेट्स हुंदी सी नहीं सी हुंदी, अज मसला खड़ गया आ के पैसों ते, अगला कहिंदा वीजा रिफ्यूजल वाला तो कोई भी लवा दूगा, साढ़े को पैसे ही है नहीं, हुण दस वे आ जाओ भाई फ्री से आ जाओ। खर्चा अजे तो कुछ नहीं है, एम्बेसी फीस भरी कली, कुछ भी खर्चा नहीं आया, मतलब कोई फीस नहीं थोड़ी हले लीती है,
ਕੱਲੀ ਮੈਸੀ ਫੀਸ ਭਰੀ ਆ, ਬਾਕੀ $1500 ਬਾਅਦ 'ਚ ਦੇਣਾ ਉਹਨਾਂ ਨੂੰ। ਸਾਨੂੰ ਉਮੀਦ ਹੀ ਨਹੀਂ ਸੀ ਕਿਉਂਕਿ ਸਾਡੇ ਕੋਲ ਪੈਸੇ ਨਹੀਂ ਸੀਗੇ, ਪਰ ਜਦ ਉਹਨਾਂ ਨੇ ਫੇਸਬੁੱਕ ਤੋਂ ਦੇਖ ਕੇ ਅਸੀਂ ਜਦ ਉਰੇ ਆਏ ਹਾਂ, ਸਾਨੂੰ ਉਹਨਾਂ ਨੇ ਗਾਈਡ ਬਹੁਤ ਵਧੀਆ ਕੀਤਾ, ਅੱਜ ਕੁੜੀ ਦਾ ਵੀਜ਼ਾ ਆ ਗਿਆ, ਸਾਨੂੰ ਬਹੁਤ ਖੁਸ਼ੀ। ਨਹੀਂ ਤਾਂ ਸਾਨੂੰ ਉਮੀਦ ਨਹੀਂ ਸੀ ਕਿ ਸਾਡਾ ਬੱਚਾ ਵੀ ਕਦੇ ਜਾ ਸਕਦਾ ਹੈ। ਕੁੜੀ ਇੰਟੈਲੀਜੈਂਟ ਬਹੁਤ ਹੈ ਸਾਡੀ, ਪਰ ਪੈਸਿਆਂ ਦੇ ਪੱਖੋਂ ਸਾਨੂੰ ਇੰਨਾ ਯਕੀਨ ਨਹੀਂ ਸੀਗਾ ਵੀ ਸਾਡੀ ਬੱਚਾ ਜਾ ਸਕਦਾ ਬਾਹਰ, ਪਰ ਉਹਨਾਂ ਨੇ ਇਹ ਕਰਕੇ ਦਿਖਾਇਆ। 2 ਮਹੀਨੇ ਪਹਿਲਾਂ ਦਿਮਾਗ 'ਚ ਆਇਆ ਕਿ ਨਹੀਂ ਯਾਰ ਗਰੀਬੀ ਬਹੁਤ ਵੱਧ ਗਈ ਹੈ, ਰਿਸੈਸ਼ਨ ਬਹੁਤ ਹੈ, ਗਰੀਬ ਦਾ ਬੱਚਾ ਬਾਹਰ ਜਾਣਾ ਚਾਹੀਦਾ, ਉਹ ਕਿੱਦਾਂ ਜਾਏਗਾ, ਪੈਸੇ ਇੰਨੀ ਕੋਈ ਗੱਲ ਨਹੀਂ। ਜੋੜ ਤੋੜ ਲਾਇਆ, ਕਾਲਜਾਂ ਨਾਲ ਗੱਲ ਕੀਤੀ ਕਿ ਭਾਈ ਅਸੀਂ ਤੁਹਾਡੇ ਕਾਲਜ ਭਰਤੇ, ਐਂ ਕਰੋ ਸਾਡੇ ਕੋਲ 50-100 ਬੱਚਾ ਗਰੀਬ ਘਰ ਦਾ ਹੀ ਲੈ ਲਓ। ਉਹ ਕਹਿੰਦਾ ਜਿੰਨੇ ਪੈਸੇ ਦੇਣੇ ਉਹਨੇ ਦੇ ਦੀ। ਗੱਲ ਮੁੱਕੀ $1500 ਦੇ ਵਿੱਚ ਕੈਨੇਡਾ ਭੇਜਣ ਦੀ, ਅਤੇ ਪੈਸੇ ਵੀ ਬਾਅਦ 'ਚੋਂ ਦੇਣੇ ਸੀ। ਮਸ਼ਹੂਰੀ ਕੀਤੀ, ਕਿਸੇ ਨੇ ਗਾਲਾਂ ਕੱਢੀਆਂ, ਕੋਈ ਕਹਿੰਦਾ ਅਫਵਾਹ ਹੈ, ਕੋਈ ਕਹਿੰਦਾ ਠੱਗ ਹੋ ਚੋਰ ਹੋ, ਠੀਕ ਹੈ ਪਰਵਾਹ ਹੀ ਨਹੀਂ ਕਰਦਾ ਮੈਂ, ਕੱਢੀ ਜੋ ਜਿੰਨਾ ਕਿਸੇ ਦਾ ਦਿਮਾਗ ਉੰਨੀ ਕੁ ਸਮਝ ਨਹੀਂ ਸੀ। ਇਹ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਆ ਕੇ ਅਪਲਾਈ ਕਰ ਲਿਆ, ਅੱਜ ਉਹਨਾਂ ਦੇ ਵੀਜ਼ੇ ਆ ਗਏ। $1500 ਲੱਖ ਰੁਪਏ ਤੋਂ ਘੱਟ ਹੁੰਦਾ, ਇੰਨੇ ਪੈਸਿਆਂ 'ਚ ਕਿਸੇ ਗਰੀਬ ਦਾ ਬੱਚਾ ਅੱਜ ਕੈਨੇਡਾ ਚੱਲਾ, ਉਹਦੇ ਸੁਪਨੇ ਸਾਕਾਰ ਹੋਣੇ ਆ। ਇੱਕ ਪਾਸੇ ਕੈਨੇਡਾ ਉਹ ਲੌਬੀ ਜਾ ਰਹੀ ਹੈ 20-25 ਲੱਖ ਖਰਚ ਕੇ, ਫਿਰ ਉਹ ਕਹਿੰਦੇ ਕੰਮ ਹੈ ਨਹੀਂ ਉੱਥੇ। ਇਸ ਬੱਚੇ ਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਕਿਉਂਕਿ ਇਹਨੇ ਗਰੀਬੀ ਦੇਖੀ ਹੈ। ਕੈਨੇਡਾ ਨੂੰ ਮਜ਼ਦੂਰ ਚਾਹੀਦਾ, ਬਾਊਜੀ ਨਹੀਂ ਚਾਹੀਦੇ, ਉਹਨਾਂ ਨੂੰ ਉਹ ਲੋਕ ਚਾਹੀਦੇ ਨੇ ਜਿਹੜੇ ਮਿਹਨਤ ਕਰ ਸਕਦੇ ਨੇ ਖੇਤਾਂ ਦੇ ਵਿੱਚ, ਜਿਹੜੇ ਸਵੇਰੇ 4 ਵਜੇ ਉੱਠ ਕੇ ਕੰਮ ਕਰ ਸਕਦੇ ਨੇ। ਜੇ ਤੁਸੀਂ ਹਾਰਡਵਰਕ ਕਰੋ ਫਿਰ ਕੈਨੇਡਾ ਤੁਹਾਡੇ ਲਈ ਹੈ, ਫਿਰ ਕੈਨੇਡਾ 'ਚ ਬੜਾ ਹੀ ਕੰਮ ਜੇ, PR ਜੇ, ਸਾਰੇ ਸੁਪਨੇ ਸਾਕਾਰ ਹੋ ਜਾਣੇ ਜੇ ਹੱਡ ਰਾਮ ਪਿਆ ਨਾ, ਤਾਂ ਇੱਥੇ ਵੀ ਕੁਛ ਨਹੀਂ ਹੈਗਾ। ਇੱਥੇ ਆਪਣੇ ਘਰ ਵੀ ਬੈਠੇ ਹੋ ਨਾ, ਇੱਥੇ ਵੀ ਰੋਟੀ ਖਾਣੀ ਔਖੀ ਹੈ ਜੇ ਤੁਸੀਂ ਆਪਣੇ ਸਰੀਰ ਨੂੰ ਹਿਲਾਉਣਾ ਨਹੀਂ। ਜਦੋਂ ਤੱਕ ਅਸੀਂ ਮਿਹਨਤ ਨਹੀਂ ਕਰਾਂਗੇ, ਘਰੋਂ ਨਿਕਲਾਂਗੇ ਨਹੀਂ, ਰਿਸਕ ਨਹੀਂ ਲਵਾਂਗੇ, ਕੁਛ ਨਹੀਂ ਬਣਨਾ। ਜਿਹੜੇ ਵੀ ਕੰਸਲਟੈਂਟ ਕੋਲ ਜਾਂਦਾ ਸੀ ਤਾਂ ਉਹ ਕਹਿ ਰਹੇ ਸੀ ਤੁਹਾਨੂੰ ਸਟੱਡੀ ਹਾਈਡ ਕਰਨੀ ਪਊਗੀ, ਤੁਹਾਨੂੰ ਐਕਸਪੀਰੀਅੰਸ ਹਾਈਡ ਕਰਨਾ ਪਊਗਾ, ਤਾਂ ਮੈਂ ਕਿਹਾ ਮੈਂ ਪਹਿਲਾਂ ਹੀ ਫਰੋਡ ਦੇ ਬੇਸ 'ਤੇ ਕਿਉਂ ਜਾਵਾਂ, ਵੀ ਕੱਲ੍ਹ ਨੂੰ ਜਿਹੜੀ ਚੀਜ਼ ਮੈਂ ਕੀਤੀ ਹੈ ਮੈਂ ਉਹੀ ਕਿਉਂ ਆਪਣੀ ਲੁਕਵਾਂ। ਤਾਂ ਮੈਂ ਜਦੋਂ ਸਰ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਵੀ ਕੁਛ ਵੀ ਹਾਈਡ ਨਹੀਂ ਕਰਨਾ ਪਊ, ਇੱਥੋਂ ਤੱਕ ਕਿ ਮੇਰੇ NSS ਦੇ ਸਰਟੀਫਿਕੇਟ ਵੀ ਉਹਨਾਂ ਨੇ SOP ਦੇ ਵਿੱਚ ਮੈਂਸ਼ਨ ਕੀਤੇ ਬਕਾਇਦਾ, ਵੀ ਆਹ ਕੁਛ ਕੀਤਾ, ਤਾਂ ਹਰੇਕ ਚੀਜ਼ ਕਲੀਅਰ ਕੱਟ ਉਹਨਾਂ ਨੇ ਦੱਸੀ, ਅਤੇ ਮੈਨੂੰ ਇਹੀ ਚੀਜ਼ ਦਾ ਪਹਿਲੇ ਦਿਨ ਉਹਨਾਂ ਨੇ ਸ਼ਿਓਰਟੀ ਦਿੱਤੀ ਸੀ। ਪਹਿਲੇ ਵੀ ਵੀਡੀਓ ਬਣਾਈਆਂ, ਪਹਿਲੇ ਵੀ ਤੁਸੀਂ ਇੰਟਰਵਿਊ ਕੀਤੀਆਂ, ਅੱਜ ਫਿਰ ਕੈਮਰੇ 'ਤੇ ਹਾਂ ਕਿ $1500 'ਚ ਕੈਨੇਡਾ ਨਹੀਂ ਜਾਂਦਾ ਬੰਦਾ। ਮੈਨੂੰ ਬਥੇਰਿਆਂ ਨੇ ਕਿਹਾ ਸੀ ਮੈਂ ਭੇਜ ਕੇ ਦਿਖਾ ਦਿੱਤੇ, ਇਹ ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਜਾ ਨਹੀਂ ਸੀ ਸਕਦੇ, ਸਿਰਫ ਹੌਸਲਾ ਦਿੱਤਾ ਸੀ ਇਹਨਾਂ ਨੂੰ। ਹੁਣ ਵਾਰੀ ਤੁਹਾਡੀ ਹੈ, ਤੁਹਾਡੇ ਕੋਲ 1500 ਨਹੀਂ ਹੈਗਾ ਨਾ, ਅੱਜ ਨਵੀਂ ਅਨਾਊਂਸਮੈਂਟ ਕਰ ਦਿੰਦਾ, ਮੈਂ ਕੋਲੋਂ ਲਾ ਦਿੰਦਾ, ਮੈਨੂੰ 6 ਮਹੀਨੇ ਬਾਅਦ ਦੇ ਦਿਓ। ਤੁਸੀਂ ਸੱਚੀ ਕਹਿ ਰਹੇ ਹੋ ਕੈਮਰੇ ਦੇ ਅੱਗੇ, ਉਦੋਂ ਵੀ ਤੁਸੀਂ ਕਿਹਾ ਸੀ $1500 ਵਾਲੀ ਗੱਲ, ਉਦੋਂ ਯਕੀਨ ਨਹੀਂ ਸੀ, ਪਰ ਹੁਣ ਉਹ ਵਾਕਈ ਹੋ ਗਈ ਹੈ। ਰੋਜ਼ਾਨਾ ਸਪੋਕਸਮੈਨ ਦੇ ਦਰਸ਼ਕਾਂ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਵੇਂ ਕਿਸੇ ਗਰੀਬ ਭੈਣ ਭਰਾ ਦਾ ਬੱਚਾ ਜਿਹਦੇ ਕੋਲ ਰੁਪਈਆ ਹੀ ਹੈ ਨਹੀਂ ਜਾਣ ਨੂੰ, $1500 ਅਸੀਂ ਫੀਸ ਤਾਰਨੀ ਹੈ ਤੁਹਾਡੀ, ਉਹ ਮੈਂ ਕੋਲੋਂ ਤਾਰ ਦਿਆਂਗਾ, ਤੁਸੀਂ ਮੈਨੂੰ 6 ਮਹੀਨੇ ਬਾਅਦ ਦੇ ਦਿਓ, ਜਾਂ ਉਹ ਆਪਣੇ ਬੱਚੇ ਦਾ ਸ਼ੌਂਕ ਪੂਰਾ ਕਰ ਲਓ। ਬੈਂਡ 6 ਚਾਹੀਦੇ ਜੇ, 80% ਨੰਬਰ ਚਾਹੀਦੇ ਜੇ, ਜੇ ਬੈਂਡ ਨਹੀਂ ਹੈਗੇ ਤਾਂ ਘਰ ਬੈਠੇ ਤੁਸੀਂ ਗਾਲਾਂ ਕੱਢੀ ਜਾਣੀਆਂ, ਮੈਨੂੰ ਕੱਢੀ ਜਾਓ, ਕਿਉਂਕਿ ਬੜੇ ਲੋਕ ਨੇ ਜਿਹੜੇ ਕਹਿੰਦੇ ਨਹੀਂ ਇੱਦਾਂ ਹੁੰਦਾ ਹੀ ਨਹੀਂ। ਇਹ ਪੜ੍ਹਨ ਵਾਲਾ ਬੱਚਾ ਚਾਹੀਦਾ ਸਾਨੂੰ, ਜਿਹਦੇ ਨੰਬਰ ਚੰਗੇ ਆ, ਜਿਹਦੇ ਬੈਂਡ ਵਧੀਆ, ਉਹਨੂੰ ਸਕੋਲਰਸ਼ਿਪ ਮਿਲਣੀ ਹੈ। ਤੁਹਾਡੇ ਕੋਲ ਪੈਸੇ ਨਹੀਂ ਹੈ, ਮੈਂ ਮਸਲਾ ਹੱਲ ਕਰ ਦੂੰਗਾ। ਤੁਸੀਂ ਕਿਸੇ ਗਲਤ ਚੀਜ਼ 'ਚ ਜਾਣਾ ਚਾਹੁੰਦੇ ਹੋ, ਤੁਹਾਡੇ ਦਿਮਾਗ 'ਚ ਕੋਈ ਗੱਲ ਚੱਲ ਜਾਣੀ, ਉੱਥੇ ਤਾਂ ਨੋਟ ਬੜਾ, ਨੋਟ ਨਹੀਂ ਹੈਗਾ ਉੱਥੇ, ਮਿਹਨਤ ਹੈ। ਜਿਹੜਾ 12-14 ਘੰਟੇ ਕੰਮ ਕਰ ਸਕਦਾ ਉਹ 2 ਲੱਖ ਰੁਪਇਆ ਮਹੀਨਾ ਕਮਾ ਲਊਗਾ। ਜਿਹਨੂੰ ਟਰੱਕ ਚਲਾਉਣਾ ਆਉਂਦਾ, ਜਿਹਨੂੰ ਹੱਥ ਦਾ ਕੰਮ ਆਉਂਦਾ, ਉਹ 4-5 ਲੱਖ ਵੀ ਕਮਾ ਲਊਗਾ। ਬਾਕੀ ਜਿਹਨੂੰ ਕੰਮ ਇੱਥੇ ਕੁਛ ਨਹੀਂ ਕਰਦਾ, ਭੁੱਖਾ ਮਰੂਗਾ, ਉਹ ਬਿਲਕੁਲ ਨਾ ਜਾਵੇ ਕੈਨੇਡਾ। ਅੱਜ ਮੈਂ ਦੇਖਿਆ ਕੁੜੀਆਂ ਜ਼ਿਆਦਾ ਸੀਗੀਆਂ, ਉਹਨਾਂ ਦੇ ਮਾਂ ਬਾਪ ਜਿਹੜੇ ਨੇ ਬੜੇ ਖੁਸ਼ ਸੀਗੇ, ਖੁਸ਼ੀ ਦੇ ਨਾਲ ਨਾਲ ਹੰਝੂ ਵੀ ਸੀਗੇ ਅੱਖਾਂ ਦੇ ਵਿੱਚ। ਕਹਿੰਦੇ ਵੀ ਬੱਚੀ ਨੂੰ ਭੇਜ ਤਾਂ ਐਵੇਂ ਲੱਗ ਰਿਹਾ ਪੂਰਾ ਟੱਬਰ ਚੱਲਿਆ ਹੁਣ ਬਾਹਰ। ਮੈਂ ਭੇਜ ਦੇਣਾ ਜੀ, ਮੈਂ ਇਹ ਸਾਰੇ ਬੱਚੇ ਜਿਹੜੇ ਗਰੀਬ ਘਰਾਂ ਦੇ ਜਾ ਰਹੇ, ਮੈਂ ਸਾਰਿਆਂ ਨੂੰ ਅੱਜ ਇੱਕ ਟਾਈਟਲ ਦੇ ਕੇ ਭੇਜ ਰਿਹਾ। ਇਹ ਸਾਰੇ ਮੈਂ ਆਪਣੀ ਕੰਪਨੀ ਦੇ ਬ੍ਰਾਂਡ ਅੰਬੈਸਡਰ ਬਣਾ ਲਏ, ਇਹਨਾਂ ਨੂੰ ਇੱਕ ਟਾਈਟਲ ਦਿੱਤਾ, ਇੱਕ ਨਵੀਂ ਸਕੀਮ ਸ਼ੁਰੂ ਕੀਤੀ ਅਸੀਂ ਇੰਟਰਨੈਸ਼ਨਲ ਬ੍ਰਾਂਡ ਅੰਬੈਸਡਰ ਦੀ। ਇਹ ਬੱਚੇ ਜਦ ਤੱਕ PR ਨਹੀਂ ਹੁੰਦੇ ਅਸੀਂ ਇਹਨਾਂ ਦਾ ਹੱਥ ਫੜਾਂਗੇ। ਜਿਨ੍ਹਾਂ ਨੇ ਅੱਜ ਬੁਲਾ ਕੇ ਸਾਨੂੰ ਮਾਣ ਦਿੱਤੇ, ਇੱਜ਼ਤ ਮਾਣ, ਇਹ ਸਭ ਤੋਂ ਬੈਸਟ ਮੰਨਿਆ ਜਾਂਦਾ ਇਹਨਾਂ ਗੱਲਾਂ ਦਾ। ਵੀ ਬਾਕੀ ਇਹਨਾਂ ਨੇ ਅੱਗੇ ਵੀ ਸਾਡੇ ਬੱਚੇ ਨੂੰ ਜ਼ਿੰਮੇਵਾਰੀ ਲਈ ਹੈ, ਅੱਗੇ ਤੱਕ PR ਤੱਕ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਤੁਹਾਡੇ ਬੱਚੇ ਨੂੰ ਅਸੀਂ PR ਵੀ ਦੇਵਾਂਗੇ, ਤੁਹਾਡੇ ਬੱਚੇ ਨਹੀਂ ਸਾਡੇ ਬੱਚੇ। ਤੁਸੀਂ ਅੱਜ ਦੇਖੋ ਇੱਥੇ ਬਹਿ ਕੇ ਤੁਸੀਂ ਸਾਡਾ ਇੰਟਰਵਿਊ ਲੈ ਰਹੇ ਹੋ, ਗੱਲਬਾਤ ਕਰ ਰਹੇ ਹੋ, ਤੁਸੀਂ ਤਾਂ ਆਪਣਾ ਫੀਲਡ ਆਪਣਾ ਅੱਛੇ ਤਰੀਕੇ ਨਿਭਾ ਰਹੇ ਹੋ ਨਾ, ਤੁਹਾਡੇ ਵੀ ਪੇਰੈਂਟਸ ਤੁਹਾਡੇ 'ਤੇ ਇੰਨਾ ਵਿਸ਼ਵਾਸ ਕਰਕੇ ਤੁਹਾਨੂੰ ਭੇਜ ਰਹੇ ਨੇ, ਅਤੇ ਅਸੀਂ ਵੀ ਉਹ ਚਾਹੁੰਦੇ ਹਾਂ ਕਿ ਬੱਚੇ ਬਾਹਰ ਜਾਣ, ਆਪਣੇ ਅੱਛੀ ਜ਼ਿੰਦਗੀ ਜੀਣ, ਆਪਣੇ ਆਪ ਨੂੰ ਸੈੱਟ ਕਰਨ।
इन्हों काम पर भी लवावे, इन्हों रहन जगह भी लभ के देंगे। साढ़े को 10,000 तो वध स्टूडेंट की कम्यूनिटी है कनेडा जिहड़े असी भेजे है। किसी रिक्वेस्ट करा, किसी मेहनत करा, भाई यह बच्चा गरीब घर का यार कुछ करो। इन्हों बच्चों को कमिटमेंट ली है कि बेटा तुम अज जा रहे हो, तुहाडे लई महाराज ने हीला वसीला बनाया, तुसी एको चीज़ की मैं कमिटमेंट दे के जाओ, तुसी मदद जरूर करोगे आने वाले बच्चों की। ये बच्चे जिन्हें जा रहे ने तुहानू दिखा रहे हैं, ये तुहाडे इलाकियां दे ने, पंजाबी बच्चे ने, पंजाबी बोलते हैं। इन्हां बच्चों को मैं कमिटमेंट ली है कि आने वाली पीढ़ी का ये बहुत मदद करेंगे। किसी को काम ते लवा दूगा, किसी को कोई जगह लै दूगा रहन नू। यही समाज के एक दूजे की मदद करते हैं। मेरी बड़े लोगों ने जिंदगी मदद की, अज मेरी वारी है, थोड़ा जहा मैं योगदान पाई जाना। फिर इंटरनेशनल ब्रांड अंबैसडर जिहड़े बच्चों बनाया, इन्हों असी जिम्मेवारी दे के भेजन लगे हाँ कि बच्चे तुसी अपनी कम्यूनिटी स्ट्रोंग करनी है, अपने पंजाबियों नू सांभ के रखना है, तुसी आपदे सारे त्यौहार कट्ठे होकर मनाओ, भाईचारा वधे, जिहड़े गरीब भैन भरा वा उन्हां दी मदद करिए, दुख सुख च हर किसी का साथ दईए, इदां दे संस्कार देंगे ता ही बच्चे उत्थे जाके पंजाब दा नाम रोशन करनगे। धन्यवाद। जसकरण सिंह साढ़े नाल अज बैठा है, ये चेहरे ते रौनक जिहड़ी है वो ये दसदी है कि कुछ चिरां दा मेहमान रह गया पंजाब दे विच। जसकरण किद्दां वीज़ा लग गया? बस आए जी, मेहनत की, बैंड लए, वीज़ा लग गया। बाकी रेंदे हुंदे सानू इत्थों पता लग गया बिने हरी सर बारे, फिर असीं इत्थे आए, इन्हां ने कुछ एक महीने दे विच ही साडा वीज़ा लियाता। अंबैसी फीस तो भरन तो बाद जाने के कुछ 20 to 25 दिन लगे, तो अज असीं इत्थे आ, साडा वीज़ा हत्थ च। हाँ जी, फादर साहब नाल ने। ਕਿੱਦਾਂ ਲੱਗ ਰਿਹਾ ਫਿਰ ਅੱਜ ਮੁੰਡੇ ਦਾ ਵੀਜ਼ਾ ਆ ਗਿਆ, ਅੱਖਾਂ ਤੁਹਾਡੀਆਂ ਭਰੀ ਆਈਆਂ ਨੇ? ਠੀਕ ਹੈ, ਵਧੀਆ ਵਧੀਆ ਲੱਗ ਰਿਹਾ ਜੀ। ਖਰਚਾ ਅਜੇ ਤਾਂ ਕੁਛ ਨਹੀਂ ਆਇਆ, ਅੰਬੈਸੀ ਫੀਸ ਭਰੀ ਇਕੱਲੀ। ਕੁਛ ਵੀ ਖਰਚਾ ਨਹੀਂ ਆਇਆ, ਮਤਲਬ ਕੋਈ ਫੀਸ ਨਹੀਂ ਤੁਹਾਡੀ ਹਲੇ ਲਿੱਤੀ ਹੈਗੀ? ਇਕੱਲੀ ਅੰਬੈਸੀ ਫੀਸ ਭਰੀ ਆ, ਬਾਕੀ $1500 ਬਾਅਦ 'ਚ ਦੇਣਾ ਉਹਨਾਂ ਨੂੰ। ਇਹਨਾਂ ਦਾ ਵਾਅਦਾ ਸੀਗਾ ਜਿਵੇਂ ਸੋਸ਼ਲ ਮੀਡੀਆ 'ਤੇ ਵੀ, ਜਿੱਦਾਂ ਵਿਨੇ ਸਰ ਖੁਦ ਵੀ ਦੱਸਦੇ ਹੁੰਦੇ ਆ, ਹੈ ਨਾ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬੱਚਾ ਟੈਲੈਂਟਿਡ ਹੈ, ਜਿਹਦੇ ਅੰਦਰ ਕੁਛ ਕਰਨ ਦੀ ਚਾਹ ਹੈ, ਉਹ ਸਾਡੇ ਕੋਲ ਆਵੇ ਅਤੇ ਅਸੀਂ ਉਹਨੂੰ ਭੇਜਾਂਗੇ ਬਾਹਰ। ਉੱਦਾਂ ਹੀ ਪੂਰਾ ਕੀਤਾ ਬਾਅਦ ਇਹਨਾਂ ਨੇ ਆਪਣਾ, ਕੋਈ ਫੀਸ ਨਹੀਂ ਮੰਗੀ ਇਹਨਾਂ ਨੇ, ਕੋਈ ਐਡਵਾਂਸ ਪੈਸਾ ਨਹੀਂ। $1500 ਫੀਸ ਦੇਣੀ ਹੈ, ਉਹ ਵੀ ਅਸੀਂ ਦੇਣੀ ਹੈ, ਅਜੇ ਨਾ ਅਜੇ ਦਿੱਤੀ ਨਹੀਂ ਹੈਗੀ। ਹਾਂਜੀ, ਕੀ ਸੋਚਿਆ ਅੱਗੇ ਕੀ ਕਰਨਾ? ਬਸ ਸੋਚਿਆ ਹੀ, ਮਿਹਨਤ ਜਾਰੀ ਆ, ਬਾਹਰ ਜਾ ਕੇ ਮਿਹਨਤ ਕਰਨੀ ਆ, ਪੜ੍ਹਾਈ ਕਰਨੀ ਆ, ਅਤੇ ਬਸ ਇਹ ਹੁਣ ਤਾਂ ਇੱਥੇ, ਯਾਨੀ ਕਿ ਤੁਹਾਨੂੰ ਪਤਾ ਹੀ ਆ ਸਭ ਕੁਛ, ਅਤੇ ਬਸ ਇੱਥੇ ਅਸੀਂ ਕਾਫੀ ਟਾਈਮ ਆ, ਵੈਸੇ ਪ੍ਰਾਈਵੇਟ ਜੋਬ ਵੀ ਕਰ ਰਹੇ ਹਨ ਪੜ੍ਹਾਈ ਤੋਂ ਬਾਅਦ, ਪਰ ਮੈਂ ਕਿਹਾ ਵੀ ਨਹੀਂ ਇੱਥੇ ਕੋਈ ਨਹੀਂ ਫਾਇਦਾ, ਤਾਂ ਇਸ ਲਈ ਫਿਰ ਮੈਂ ਆਇਲਸ ਕੀਤੀ, ਅਤੇ ਹੁਣ ਅੱਜ ਬਸ ਵੀਜ਼ਾ ਲੱਗਿਆ ਵਾ ਅਤੇ ਜਾ ਰਹੇ ਹਾਂ। ਇਹਨੇ ਸਰ ਨਾਲ ਗੱਲ ਹੋਈ ਸੀ ਤੁਹਾਡੀ? ਹਾਂਜੀ ਸਰ, ਪਹਿਲਾਂ ਹੀ ਅਸੀਂ ਸੋਸ਼ਲ ਮੀਡੀਆ 'ਤੇ ਐਡ ਦੇਖੀ ਸੀ ਇਹਨਾਂ ਦੀ, ਅਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਇੱਥੇ ਆਏ, ਸਟਾਫ ਨਾਲ ਮਿਲੇ, ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਅਤੇ ਅਸੀਂ ਫਿਰ ਬਿਨੇ ਸਰ ਆਪ ਵੀ ਮਿਲੇ ਸੀ ਫਸਟ ਟਾਈਮ, ਅਤੇ ਜਦੋਂ ਫਸਟ ਟਾਈਮ ਆਏ ਸੀ ਉਦੋਂ ਹੀ ਮਿਲੇ ਸੀ ਸਾਨੂੰ, ਅਤੇ ਬਸ ਮੈਂ ਤਾਂ ਸਟੂਡੈਂਟ ਨੂੰ ਵੀ ਕਹਿਣਾ ਚਾਹੁੰਦਾ, ਇੱਥੇ ਆਓ, ਹੋਰ ਕਿਤੇ ਨਾ ਜਾਓ, ਜ਼ਿਆਦਾ ਕਾਹਦੋਂ ਟਾਈਮ ਵੇਸਟ ਕਰਨਾ, ਇੱਥੇ ਆਓ, ਕੁਛ ਦਿਨਾਂ ਦੇ ਵਿੱਚ ਆਪਦਾ ਵੀਜ਼ਾ ਪਾਓ ਅਤੇ ਬਸ ਖੁਸ਼ ਹੋ ਜਾਓ। ਹਾਂ ਸਹੀ ਗੱਲ ਹੈ, ਬਿਲਕੁਲ, ਜਿਹੜੀ ਜੇ ਟੂ ਦੀ ਪੁਆਇੰਟ ਗੱਲ ਇਹੀ ਹੈ ਜੀ, ਬਸ ਵੀ ਆਪਦਾ ਬਾਹਰ ਨਾ ਜਾਓ ਕਿਤੇ, ਸਭ ਤੋਂ ਵਧੀਆ ਡੀਲਿੰਗ ਆ ਜੀ ਇਹਨਾਂ ਦੀ, ਬਹੁਤ ਵਧੀਆ, ਯਾਨੀ ਕਿ ਕੰਮ ਕਰ ਰਹੇ, ਇੱਕ ਨੰਬਰ ਸਭ ਕੰਮ ਆ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੇਰਾ ਇੱਥੋਂ ਵੀਜ਼ਾ ਆਇਆ, ਤੁਸੀਂ ਵੀ ਇੱਥੇ ਆਓ, ਇੱਕ ਮੌਕਾ ਜ਼ਰੂਰ ਦਿਓ ਇਹਨਾਂ ਨੂੰ। ਤਾਂ ਤਮਾਮ ਬੱਚਿਆਂ ਦੇ ਨਾਲ ਮਿਲਾ ਰਹੇ ਹਾਂ ਜੋ ਘੱਟ ਉਮਰ ਦੇ ਹੋਣ ਦੇ ਬਾਵਜੂਦ ਜਿਨ੍ਹਾਂ ਦਾ ਵੀਜ਼ਾ ਛੇਤੀ ਆ ਗਿਆ, ਘੱਟ ਪੈਸਿਆਂ ਦੇ ਵਿੱਚ ਆਇਆ। 19 ਦੀ ਲੜਕੀ ਉਰੇ ਸਾਡੇ ਨਾਲ ਹੈਗੀ ਹੈ ਮੌਜੂਦ, ਕੀ ਨਾਮ ਹੈ ਤੁਹਾਡਾ? ਜੈਸਮੀਨ ਵਾਲੀ। ਕਿੱਦਾਂ ਲੱਗ ਰਿਹਾ ਇੱਕ ਫਾਦਰ ਹੋਣ ਦੇ ਨਾਤੇ ਬੱਚੀ ਨੇ ਇੰਨੀ ਛੋਟੀ ਉਮਰ ਦੇ ਵਿੱਚ ਵੀਜ਼ਾ ਲੱਗ ਗਿਆ, ਜਦੋਂ ਤੁਸੀਂ ਵੀਨੇ ਸਰ ਨਾਲ ਮਿਲੇ ਕਿਵੇਂ ਸਾਰੀ ਗੱਲਬਾਤ ਰਹੀ? ਵਧੀਆ ਹੋਇਆ, ਠੀਕ ਹੈ, ਛੋਟੀ ਉਮਰ 'ਚ ਜਾ ਰਹੀ ਹੈ। ਟੈਨਸ਼ਨ ਹੋ ਰਹੀ ਹੈ ਥੋੜ੍ਹੀ ਬਹੁਤੀ? ਦੂਜਾ ਤਾਰੀਫ ਕਰੇ ਤਾਂ ਵਧੀਆ ਲੱਗਦਾ ਆਪਣੇ ਆਪ ਨਾਲ। ਤੁਸੀਂ ਖੁਦ ਵੀ ਨੇ ਸਾਨੂੰ ਮਿਲੇ ਸੀਗੇ? ਨਹੀਂ, ਮੈਂ ਫੇਸਬੁੱਕ ਤੇ ਵੀਡੀਓ ਦੇਖੀ ਸੀ ਸਰ ਦੀ, ਤੇ ਉੱਥੋਂ ਪਤਾ ਲੱਗਿਆ ਸੀ ਮੈਨੂੰ ਕਿ $1500 ਦੇ ਵਿੱਚ ਵੀਜ਼ਾ ਲੱਗ ਰਿਹਾ।
ਤੁਹਾਨੂੰ ਲੱਗਦਾ ਕਿ ਬੜਾ ਅੱਛਾ ਇਨੀਟੇਟਿਵ ਹੈ ਉਹਨਾਂ ਦੇ ਵੱਲੋਂ, ਮਤਲਬ ਜਿਹੜਾ ਉਪਰਾਲਾ ਵਿਨੇ ਜੀ ਕਰ ਰਹੇ ਨੇ, ਹੈ ਨਾ, ਕਿ ਘੱਟ ਪੈਸਿਆਂ ਦੇ ਵਿੱਚ, ਜੇ ਤੁਹਾਡੇ ਕੋਲ ਤੁਸੀਂ ਫਾਈਨੈਂਸ਼ਲੀ ਸਟਰੋਂਗ ਨਹੀਂ ਹੈਗੇ ਬਟ ਬੱਚੇ ਦੇ ਵਿੱਚ ਕਾਬਲੀਅਤ ਹੈਗੀ ਹੈ, ਬੱਚਾ ਇੰਨਾ ਕੁ ਜ਼ਿਆਦਾ ਮਤਲਬ ਉਹਦੇ ਕੋਲ ਪੜ੍ਹਾਈ ਦੇ ਵਿੱਚ ਕਹਿ ਲਓ, ਹੈ ਨਾ, ਜਾਂ ਫਿਰ ਬਾਕੀ ਕੋਕੁਲਰ ਐਕਟੀਵਿਟੀਜ਼ 'ਚ ਕਹਿ ਲਓ, ਜੇਕਰ ਉਹ ਵਧੀਆ ਤਾਂ ਵਿਨੇ ਸਰ ਜਿਹੜੀ ਨੇ ਉਹਨਾਂ ਦੀ ਹੈਲਪ ਕਰਦੇ ਨੇ। ਹਾਂਜੀ, ਗਰੀਬ ਬੰਦਿਆਂ ਦੀ ਜੋ ਬੱਚਿਆਂ ਦੀ ਹੈਲਪ ਕਰਦੇ ਨੇ ਵਧੀਆ ਕਰ ਰਹੇ ਨੇ। ਬਾਕੀਆਂ ਨੂੰ ਵੀ ਅਸੀਂ ਕਹਾਂਗੇ ਵੀ ਜੇ ਕਿਸੇ ਕੋਲ ਨਹੀਂ ਪੈਸੇ ਹੈਗੇ ਤਾਂ ਬਿਨੇ ਹੈਰੀ ਜੀ ਨੂੰ ਮਿਲਣਾ ਕੇ ਅਤੇ ਭੇਜਣ। ਮਾਂ ਦੇ ਅੱਡ ਚਾਅ ਹੁੰਦੇ ਨੇ, ਮਾਂ ਜਦੋਂ ਇਹ ਚਾਹੁੰਦੀ ਹੁੰਦੀ ਹੈ ਕਿ ਮਤਲਬ ਉਹਨਾਂ ਦਾ ਕੋਈ ਵੀ ਬੱਚਾ ਜਿਹੜਾ ਅੱਛਾ ਕਰੇ ਆਪਣੀ ਲਾਈਫ ਦੇ ਵਿੱਚ, ਅਤੇ ਮਾਂ ਦੇ ਚਿਹਰੇ 'ਤੇ ਅਲੱਗ ਰੌਣਕ ਹੈ, ਪੂਰਾ ਪਰਿਵਾਰ ਆਇਆ ਹੋਇਆ ਉਰੇ ਟੇਬਲ ਦੇ ਉੱਤੇ ਨਾ। ਮੈਂ ਕੈਮਰਾਮੈਨ ਸਰ ਨੂੰ ਕਹੂੰਗੀ ਕਿ ਸਭ ਦਾ ਚਿਹਰੇ ਦਿਖਾਓ, ਪੂਰਾ ਟੱਬਰ ਆਇਆ, ਅੱਜ ਕੁੜੀ ਦਾ ਵੀਜ਼ਾ ਲੱਗ ਗਿਆ, ਅਤੇ ਮਾਂ ਤਾਂ ਖਿੜ ਖਿੜ ਕੇ ਹਾਜ਼ਰ ਵੀ, ਅਤੇ ਕਿੱਦਾਂ ਲੱਗ ਰਿਹਾ ਅੱਜ ਚੱਲੀ ਫਿਰ ਕੁੜੀ ਹੁਣ? ਮੈਂ ਆਪਣੀ ਗੁੜੀਆ 'ਤੇ ਬਹੁਤ ਪ੍ਰਾਊਡ ਫੀਲ ਕਰਦੀ ਹਾਂ, ਬਹੁਤ ਜ਼ਿਆਦਾ। ਅਤੇ ਵਿਨੇ ਸਾਨੂੰ ਤੁਸੀਂ ਮਿਲੇ ਸੀ? ਹਾਂਜੀ, ਮੈਂ ਉਹਨਾਂ ਨੂੰ ਮਿਲੀ ਸੀ ਫਸਟ ਟਾਈਮ, ਉਹਨਾਂ ਨੇ ਸਾਨੂੰ ਕਿਹਾ ਸੀਗਾ, ਸਾਨੂੰ ਉਮੀਦ ਹੀ ਨਹੀਂ ਸੀ ਕਿਉਂਕਿ ਸਾਡੇ ਕੋਲ ਪੈਸੇ ਨਹੀਂ ਸੀਗੇ, ਪਰ ਜਦ ਉਹਨਾਂ ਨੇ ਫੇਸਬੁੱਕ ਤੋਂ ਦੇਖ ਕੇ ਅਸੀਂ ਜਦ ਉਰੇ ਆਏ ਹਾਂ, ਸਾਨੂੰ ਉਹਨਾਂ ਨੇ ਗਾਈਡ ਬਹੁਤ ਵਧੀਆ ਕੀਤਾ, ਅੱਜ ਕੁੜੀ ਦਾ ਵੀਜ਼ਾ ਆ ਗਿਆ, ਸਾਨੂੰ ਬਹੁਤ ਖੁਸ਼ੀ। ਨਹੀਂ ਤਾਂ ਸਾਨੂੰ ਉਮੀਦ ਨਹੀਂ ਸੀ ਕਿ ਸਾਡਾ ਬੱਚਾ ਵੀ ਕਦੇ ਜਾ ਸਕਦਾ ਹੈ, ਕੁੜੀ ਇੰਟੈਲੀਜੈਂਟ ਬਹੁਤ ਹੈ ਸਾਡੀ, ਪਰ ਪੈਸਿਆਂ ਦੇ ਪੱਖੋਂ ਸਾਨੂੰ ਇੰਨਾ ਯਕੀਨ ਨਹੀਂ ਸੀਗਾ ਵੀ ਸਾਡੀ ਬੱਚਾ ਜਾ ਸਕਦਾ ਬਾਹਰ, ਪਰ ਉਹਨਾਂ ਨੇ ਇਹ ਕਰਕੇ ਦਿਖਾਇਆ। ਮਤਲਬ ਹੁਣ ਤੁਹਾਨੂੰ ਲੱਗਦਾ ਕਿ ਸੁਪਨੇ ਸਾਕਾਰ ਹੋ ਸਕਦੇ ਨੇ? ਮੈਂ ਬਾਕੀਆਂ ਨੂੰ ਵੀ ਇਹੀ ਗੱਲ ਕਹਾਂਗੀ, ਖੁਸ਼ੀ ਦੇ ਉਹ ਖੁਸ਼ੀ ਦੇ ਨੇ, ਉਹ ਖੁਸ਼ੀ ਦੇ ਨੇ। ਕੁੜੀ ਦੀ ਤਿਆਰੀਆਂ ਕਰਾ ਲਈਆਂ ਸਾਰੀਆਂ ਫਿਰ? ਹਾਂਜੀ, ਸਾਰੀ ਤਿਆਰੀਆਂ। ਚਾਅ ਹੈ, ਇਹ ਮਾਂ ਬਾਪ ਦਾ ਚਾਅ ਹੈ, ਕਿਉਂਕਿ ਬਹੁਤ ਘੱਟ ਜਣਿਆਂ ਦੇ ਨਸੀਬ ਦੇ ਵਿੱਚ ਹੁੰਦਾ, ਪਰ ਜੇ ਬੱਚਾ ਕਾਬਲੀਅਤ ਰੱਖਦਾ ਤਾਂ ਉਹਨੂੰ ਇੱਕ ਪਲੇਟਫਾਰਮ ਇੱਦਾਂ ਦਾ ਤਿਆਰ ਕਰਕੇ ਮੈਨੂੰ ਲੱਗਦਾ ਵਿਨੇ ਜੀ ਦੇ ਰਹੇ ਨੇ, ਜਿੱਥੇ ਉਹਨਾਂ ਬੱਚਿਆਂ ਦੇ ਵੀ ਸੁਪਨੇ ਸਾਕਾਰ ਕੀਤੇ ਜਾਂਦੇ ਨੇ ਜੋ ਆਪਣੀ ਲਾਈਫ ਦੇ ਵਿੱਚ ਇੱਥੇ ਕਰਦੇ। ਸੈਲੀਬ੍ਰੇਸ਼ਨ ਸ਼ੁਰੂ ਹੋ ਗਈ, ਇੱਕ ਵਾਰ ਆਪਾਂ ਉਹ ਵੀ ਕੈਪਚਰ ਕਰ ਲੈਂਦੇ। ਉਹ ਤਮਾਮ ਬੱਚੇ ਨੂੰ ਵੀਜ਼ੇ ਅੱਜ ਹੈਂਡਓਵਰ ਕੀਤੇ ਜਾ ਰਹੇ ਨੇ ਜੋ ਇਕਨੋਮਿਕਲੀ ਸਟਰੋਂਗ ਨਹੀਂ ਹੈ ਬਟ ਜਜ਼ਬਾ ਉਹਨਾਂ ਦਾ ਸਟਰੋਂਗ। 22 ਸਾਲਾ ਵੈਭਵ ਸਾਡੇ ਨਾਲ ਨੇ ਅਤੇ ਇਹ ਚੱਲੇ ਨੇ ਜੀ, ਕਿੱਥੇ ਚੱਲੇ ਹੁਣ ਤੁਸੀਂ ਆਪ ਹੀ ਦੱਸ ਦਿਓ? ਅਮੈਰੀਕਾ। ਖੁਸ਼ੀ ਹੋ ਰਹੀ ਅਮੈਰੀਕਾ ਚੱਲੇ ਜੀ? ਕਿਹਦੀ ਵਜ੍ਹਾ ਨਾਲ ਚੱਲੇ ਹੋ? ਸਭ ਕੇ ਐਫਰਟਸ ਕੀ ਵਜ੍ਹਾ ਸੇ, ਜੋ ਟੀਮ ਹੈ ਯਹਾਂ ਪੇ, ਵਿਨੇ ਸਰ ਕੀ, ਮਾਈ ਪੇਰੈਂਟਸ ਕੀ ਐਫਰਟਸ ਕੀ ਵਜ੍ਹਾ ਸੇ, ਟੀਮ ਕੀ ਐਫਰਟਸ ਕੀ ਵਜ੍ਹਾ ਸੇ, ਔਰ ਆਪਣੇ ਵੀ ਥੋੜ੍ਹੇ ਬਹੁਤ ਐਫਰਟਸ ਕੀ ਵਜ੍ਹਾ ਸੇ। ਸੋ ਸਭੀ ਕੀ ਇੱਕ ਜਰਨੀ ਰਹੀ ਹੈ ਇਸਮੇ ਟੂ ਅਚੀਵ ਦਿਸ ਰਿਜ਼ਲਟ, ਤੋ ਮੈਂ ਸਭੀ ਕੋ ਥੈਂਕ ਕਰਨਾ ਚਾਹੂੰਗਾ। ਪਹਿਲੀ ਦਫਾ ਦੇ ਵਿੱਚ ਹੀ ਆ ਗਿਆ? ਹਾਂਜੀ, ਫਸਟ ਟਾਈਮ ਮੈਂ ਰਿਸੀਵ ਹੋ ਗਿਆ ਵੀਜ਼ਾ। ਕੋਈ ਕੰਪਲੀਕੇਸ਼ਨਸ ਆਈਆਂ? ਕੋਈ ਨਹੀਂ, ਕੋਈ ਕੰਪਲੀਕੇਸ਼ਨ ਨਹੀਂ। ਟੀਮ ਜੋ ਹੈ ਬਹੁਤ ਅੱਛੀ ਸੀ, ਮੈਂ ਇੱਕ ਇੰਟਰਵਿਊ ਪਹਿਲੇ ਵੀ ਉਸ ਮੈਂ ਵੀ ਇਹੀ ਬੋਲਿਆ ਕਿ ਟੀਮ ਬਹੁਤ ਅੱਛੀ ਸੀ, ਜਿਤਨੇ ਵੀ ਯਹਾਂ ਪੇ ਸਟਾਫ ਮੈਂਬਰਸ ਹੈ, ਸ਼ਿਲਪਾ ਮੈਮ, ਜਸਦੀਪ ਮੈਮ, ਗੁਰਪ੍ਰੀਤ ਸਰ, ਇਹਨਾਂ ਨੇ ਮੇਰਾ ਪ੍ਰੋਸੈਸ ਹੈਂਡਲ ਕੀਤਾ ਥਾ ਸਾਰਾ। ਸੋ ਟੀਮ ਜੋ ਹੈ ਅਗਰ ਇਹ ਅੱਛੀ ਹੋ ਤੋ ਈਜ਼ੀਲੀ ਚੀਜ਼ਾਂ ਹੋ ਜਾਂਦੀਆਂ, ਕੋਈ ਕੰਪਲੀਕੇਸ਼ਨ ਨਹੀਂ ਆਈ ਮੈਮ। ਤਾਂ ਕੋਈ ਗਾਈਡ, ਮਤਲਬ ਇੱਕ ਤਰੀਕੇ ਦੇ ਨਾਲ ਗਾਈਡ ਵੀ ਕਰਦੇ ਹੋ ਜਦੋਂ ਵਿਨੇ ਸਰ ਨਾਲ ਤੁਸੀਂ ਕੰਸਲਟ ਕਰਦੇ ਹੋ, ਤਾਂ ਉਹਨਾਂ ਨੇ ਤੁਹਾਨੂੰ ਕੀ ਕੁਝ ਕਿਹਾ ਕਿ ਹੁਣ ਜਾ ਕੇ ਕੀ ਕਰਨਾ? ਵਿਨੇ ਸਰ ਹੁਣੇ ਮੈਨੂੰ ਜੋ ਹੈ ਪਰਸਨਲੀ ਮਿਲੇ ਹੈ, ਅਤੇ ਉਹਨਾਂ ਨੇ ਜੋ ਹੈ ਆਪਣਾ ਨੰਬਰ ਦਿੱਤਾ ਮੈਨੂੰ ਕਿ ਅਗਰ ਆਪ ਬਾਹਰ ਜਾ ਰਹੇ ਹੋ ਅਮੈਰੀਕਾ ਮੈਂ, ਕਿਉਂਕਿ ਜੋ ਹੈ ਇਤਨਾ ਟੀਮ ਜੋ ਹੈ ਮੇਨ ਕੈਨੇਡਾ ਮੈਂ ਹੈ। ਸੋ ਵਿਨੇ ਸਰ ਪਰਸਨਲੀ ਉਹਨਾਂ ਨੇ ਮੈਨੂੰ ਆਪਣਾ ਨੰਬਰ ਦਿੱਤਾ, ਕਿਉਂਕਿ ਉਹ ਅਮੈਰੀਕਾ ਆਤੇ ਜਾਤੇ ਰਹਿਤੇ ਹੈ ਕਿ ਵਹਾਂ ਪੇ ਅਗਰ ਕੋਈ ਵੀ ਆਪਕੋ ਪ੍ਰੋਬਲਮ ਹੋ ਉਸ ਪਰਟੀਕੁਲਰ ਰੀਜਨ ਮੈਂ, ਕਾਲਜ ਮੈਂ, ਤੋ ਆਈ ਐਮ ਦੇਅਰ ਫੋਰ ਯੂ। ਸੋ ਤੁਹਾਡੀ ਤਿਆਰੀਆਂ ਹੋ ਗਈਆਂ ਮੁਕੰਮਲ? ਹਾਂਜੀ, ਸਾਰੀ ਚੀਜ਼ ਅੱਛੇ ਸੇ ਹੋ ਗਈ, ਵਧੀਆ ਤਿਆਰੀਆਂ ਹੋ ਗਈਆਂ ਕਾਫੀ, ਮੇਰੇ ਮਦਰ ਵੀ ਇੱਥੇ ਹੀ ਹੈ, ਸੋ ਅੱਛੀ ਤਿਆਰੀਆਂ ਹੋ ਗਈਆਂ। ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ, ਖੁਸ਼ੀ ਹੈ ਮੁੰਡਾ ਜਾ ਰਿਹਾ ਹੁਣ ਅਮੈਰੀਕਾ, ਆਈ ਐਮ ਵੈਰੀ ਹੈਪੀ, ਬਹੁਤ ਜ਼ਿਆਦਾ ਖੁਸ਼ ਹੈ। ਮੈਂ ਕਹਿੰਦੀ ਹਾਂ ਜਿਸ ਤਰ੍ਹਾਂ ਸਾਡੇ ਬੱਚੇ ਦਾ ਫਸਟ ਅਪਰੂਵਲ ਹੋਇਆ, ਇਸ ਤਰ੍ਹਾਂ ਹੀ ਸਭ ਦੇ ਬੱਚੇ ਕਾਮਯਾਬ ਹੋਣ, ਫਸਟ ਐਫਰਟਸ 'ਚ ਹੀ ਕਾਮਯਾਬ ਹੋਣ। ਸੋ ਵਿਨੇ ਹੈਰੀ ਜੀ ਦੀ ਟੀਮ ਨੂੰ ਮੈਂ ਰੀਅਲੀ ਐਪਰੀਸ਼ੀਏਟ ਕਰੂੰਗੀ, ਵਿਨੇ ਹੈਰੀ ਲਈ ਮੈਂ ਬਹੁਤ ਜ਼ਿਆਦਾ ਥੈਂਕਸ ਕਰਦੀ ਹਾਂ ਉਹਨਾਂ ਨੂੰ ਕਿ ਜਿਸ ਤਰ੍ਹਾਂ ਉਹਨਾਂ ਨੇ ਸਟੂਡੈਂਟਸ ਨੂੰ ਉਹ ਮੋਟੀਵੇਟ ਕਰਦੇ ਆ ਕਿ ਉਹਨਾਂ ਦਾ ਵੈਸੇ ਵੀ ਇੰਟਰਵਿਊ ਪ੍ਰੋਸੈਸ ਵੀ ਬਹੁਤ ਅੱਛਾ ਹੈ, ਸਾਰਾ ਸਟਾਫ ਬਹੁਤ ਕੋਆਪਰੇਟਿਵ ਹੈ, ਬੱਚੇ ਨੂੰ ਐਨਰਜੀ ਬੂਸਟ ਕਰਦੇ ਨਾ, ਤੋ ਓਬਵੀਅਸਲੀ। ਹਾਂਜੀ, ਤੁਹਾਡਾ ਬੇਟਾ ਖੁਦ ਹੀ ਦੱਸ ਰਿਹਾ ਸੀਗਾ ਕਿ ਜਿੱਦਾਂ ਇਹਨਾਂ ਦੀ ਕੀ ਟੀਮਸ ਜਿਹੜੀ ਹੈਗੀ ਜ਼ਿਆਦਾ ਕੈਨੇਡਾ ਦੇ ਵਿੱਚ ਹੈ, ਅਮੈਰੀਕਾ ਦੇ ਵਿੱਚ ਨਹੀਂ, ਉਹਨਾਂ ਨੇ ਪਰਸਨਲੀ ਨੰਬਰ ਦਿੱਤਾ, ਹੈ ਨਾ, ਅਤੇ ਮੇਰੇ ਤੋਂ ਨੰਬਰ। ਸੋ ਇਹਦੇ ਨਾਲ ਬੱਚੇ ਨੂੰ ਬਹੁਤ ਜ਼ਿਆਦਾ ਵੈਸੇ ਵੀ ਕੌਨਫੀਡੈਂਸ ਬੱਚੇ ਜਾਂਦਾ ਕਿ ਮੇਰੇ ਨਾਲ ਹੈ, ਇਹ ਨਹੀਂ ਹੈ ਕਿ ਸਾਡਾ ਕੰਮ ਹੋ ਗਿਆ ਉਸ ਤੋਂ ਬਾਅਦ ਇਹ ਸਾਡੇ ਨਾਲ ਨਹੀਂ ਹੈ, ਇਹ ਲਾਸਟ ਮਤਲਬ ਜਦ ਤੱਕ ਮਤਲਬ ਉਹ ਕਹਿੰਦੇ ਆ ਕਿ ਇਹ ਸਾਡੇ ਬੱਚੇ ਹੈ, ਜਿਸ ਤਰ੍ਹਾਂ ਤੁਹਾਡੇ ਬੱਚੇ ਹੈ ਇਸ ਤਰ੍ਹਾਂ ਹੀ ਸਾਡੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹੈ।
ਨੇ ਗਲਤ ਬੂਹੇ ਖੜਕਾਉਂਗੇ ਤਾਂ ਫਿਰ ਰਿਫਿਊਜ਼ਲਸ ਵੀ ਆ ਜਾਂਦੇ ਹੁੰਦੇ ਨੇ। ਇਹ ਇੱਕ ਭਾਸ਼ਾ ਹੈ ਜਦੋਂ ਕੰਸਲਟੈਂਟ ਦੀ ਆਪਾਂ ਗੱਲ ਕਰਦੇ ਹਾਂ ਤਾਂ ਵਰਤੀ ਜਾਂਦੀ ਹੈ। ਕੁੜੀ ਸਾਡੇ ਨਾਲ ਹੈ ਜਿਹਦਾ ਪਹਿਲਾਂ 3 ਵਾਰ ਵੀਜ਼ਾ ਰਿਫਿਊਜ਼ ਹੋਇਆ ਹੈ ਨਾ, ਅਤੇ ਵਿਨੇ ਹੈਰੀ ਜੀ ਕੋਲ ਤੁਸੀਂ ਆਏ, ਤੁਹਾਡਾ ਪਹਿਲੀ ਵਾਰ 'ਚ ਹੀ ਲੱਗ? ਹਾਂਜੀ ਨਹੀਂ, ਬਹੁਤ ਸਮੂਥ ਪ੍ਰੋਸੈਸ ਸੀਗਾ ਅਤੇ 1 ਮੰਥ 'ਚ ਮੇਰਾ ਵੀਜ਼ਾ ਆ ਗਿਆ ਹੈ। ਚਲੋ ਫਾਈਨੈਂਸ਼ਲੀ ਕੋਈ ਪ੍ਰੋਬਲਮ ਨਹੀਂ ਸੀ, ਹੈ ਨਾ? ਜੇ ਆਪਾਂ ਕਹਿ ਦਈਏ ਕਿ ਪਿਛਲੇ ਜਿਹੜੇ ਕੰਸਲਟੈਂਟ ਸੀਗੇ ਉਹ ਕਿੱਦਾਂ ਖੱਜਲ ਖੁਆਰੀ ਹੁੰਦੀ ਸੀਗੀ? ਬਹੁਤ ਜ਼ਿਆਦਾ, ਮਤਲਬ ਟਾਈਮ 'ਤੇ ਕੁਛ ਦੱਸਣਾ ਨਹੀਂ ਅਤੇ ਕੁਛ ਵੀ ਨਹੀਂ ਹੁੰਦਾ ਸੀਗਾ, ਅਤੇ ਰਿਫਿਊਜ਼ਲ ਆਈ ਸੀ ਮੇਰੀ। ਹਾਂਜੀ 3 ਵਾਰ ਆਈ ਸੀ। ਕੈਨੇਡਾ 'ਚ ਜਾ ਰਹੀ ਹਾਂ, ਬਰੈਂਪਟਨ। ਅਤੇ ਉੱਥੇ ਪਬਲਿਕ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਮਿਲੀ ਹੈ? ਨਹੀਂ ਮਿਲੀ, ਤਾਂ ਮੈਨੂੰ ਪ੍ਰਾਈਵੇਟ 'ਚ ਹੈ, ਬਟ ਬਹੁਤ ਵਧੀਆ ਕਾਲਜ ਹੈ ਅਤੇ ਬਹੁਤ ਜਲਦੀ ਮੇਰਾ ਵੀਜ਼ਾ ਆ ਗਿਆ। ਸਰ ਨੇ ਕੀ ਕਿਹਾ ਤੁਹਾਨੂੰ? ਵਿਨੇ ਸਰ ਨੇ ਮੈਨੂੰ ਕਿਹਾ ਸੀ ਵੀ ਹਾਂ ਵੀ ਬਹੁਤ ਜਲਦੀ ਆ ਜੂਗਾ, ਵੀ ਟੈਨਸ਼ਨ ਨਾ ਲਓ, ਅਸੀਂ ਵੀਜ਼ਾ ਲਿਆ ਕੇ ਦਊਂਗੇ ਤੁਹਾਨੂੰ। ਉਹਨੇ ਤੁਹਾਨੂੰ ਗਰੰਟੀ ਦਿੱਤੀ ਸੀ? ਹਾਂਜੀ ਦਿੱਤੀ ਸੀ ਵੀ ਹਾਂ ਪੱਕਾ ਆ ਹੀ ਜਾਊਗਾ। ਲੱਗਦਾ ਕਿ ਜਿਹੜੇ ਬਾਕੀ ਦਰਸ਼ਕ ਦੇਖ ਰਹੇ ਨੇ ਵੀ ਉਹਨਾਂ ਨੂੰ ਇੱਕ ਵਾਰੀ ਕੰਸਲਟ ਕਰਨਾ ਚਾਹੀਦਾ? ਹਾਂਜੀ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ, ਬਿਕੋਜ਼ ਦੇ ਵਿਲ ਗਾਈਡ ਪਰਫੈਕਟ, ਕਿ ਮਤਲਬ ਐਕੂਰੇਟ ਦੱਸਣਗੇ ਵੀ ਹਾਂ ਵੀ ਪੱਕਾ ਆਊਗਾ। ਹਾਂਜੀ ਦੱਸ, ਝੂਠ ਨਹੀਂ ਬੋਲੂਗੇ? ਝੂਠ ਨਹੀਂ ਬੋਲਣਗੇ। ਤੁਹਾਡੇ ਤੋਂ ਪਹਿਲਾਂ ਪੈਸੇ ਲਏ ਗਏ ਸੀਗੇ ਵੀਜ਼ਾ ਲੱਗਣ ਤੋਂ ਜਾਂ ਫਿਰ ਬਾਅਦ ਵਿੱਚ, ਕਿੱਦਾਂ ਪ੍ਰੋਸੈਸ ਰਿਹਾ? ਮੈਮ ਮੈਂ ਹਜੇ ਤੱਕ ਸਿਰਫ ਅੰਬੈਸੀ ਫੀਸ ਲਈ ਗਈ ਹੈ, ਉਹ ਵੀ ਡਾਇਰੈਕਟ ਕਟਵਾਈ ਗਈ ਸੀ ਮੇਰੇ ਕਾਰਡ 'ਚੋਂ, ਉਸ ਤੋਂ ਬਿਨਾਂ ਕੋਈ ਪੈਸਾ ਨਹੀਂ ਲਿਆ ਗਿਆ, ਅਤੇ ਵੀਜ਼ਾ ਤਾਂ ਦੇ ਦਿੱਤਾ ਗਿਆ ਅਤੇ ਬਾਕੀ ਹੁਣ ਦੇਖਦੇ ਹਾਂ ਵੀ ਕੀ ਵਿੱਚ ਵੀਜ਼ਾ ਆਇਆ, ਕਿਹੜੀ ਕੰਟਰੀ ਦਾ ਵੀਜ਼ਾ ਲੱਗਾ? ਹਾਂਜੀ ਕਿੰਨੀ ਦੇਰ 'ਚ? ਮੈਮ ਕੈਨੇਡਾ ਦਾ ਵੀਜ਼ਾ ਆਇਆ ਅਤੇ ਵੀਜ਼ਾ 20 ਕੁ ਦਿਨ ਦੇ ਅਕੋਰਡਿੰਗ ਹੋਊਗਾ, 22 ਦਿਨ। ਸਿਰਫ 22 ਦਿਨਾਂ ਦੇ ਵਿੱਚ? ਹਾਂਜੀ। ਇਸ ਤੋਂ ਪਹਿਲਾਂ ਕਿਤੇ ਟਰਾਈ ਕਰਿਆ ਸੀ ਤੁਸੀਂ? ਨਹੀਂ ਮੈਮ ਟਰਾਈ ਨਹੀਂ ਕਰਿਆ ਸੀ, ਬਟ ਗਏ ਬਹੁਤ ਕੰਸਲਟੈਂਟ ਕੋਲ ਸੀ। ਐਕਚੁਅਲੀ ਮੇਰੀ ਡਬਲ ਪੋਸਟ ਗ੍ਰੈਜੂਏਸ਼ਨ ਸੀ ਅਤੇ ਮੈਂ ਟੀਚਿੰਗ ਦੇ ਵਿੱਚ ਐਕਸਪੀਰੀਅੰਸ ਵੀ ਸੀ, ਮੈਂ ਟੀਚ ਕਰ ਰਿਹਾ ਸੀ ਹੁਣ ਕਰੰਟਲੀ ਵੀ, ਅਤੇ ਮੈਂ ਸੋਚਿਆ ਮੈਂ ਟੀਚਿੰਗ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਗੇਨ ਕਰਨਾ ਚਾਹੁੰਦਾ ਸੀ, ਤਾਂ ਮੈਂ ਜਿਹੜੇ ਵੀ ਕੰਸਲਟੈਂਟ ਕੋਲ ਜਾਂਦਾ ਸੀ ਤਾਂ ਉਹ ਕਹਿ ਰਹੇ ਸੀ ਤੁਹਾਨੂੰ ਸਟੱਡੀ ਹਾਈਡ ਕਰਨੀ ਪਊਗੀ, ਤੁਹਾਨੂੰ ਐਕਸਪੀਰੀਅੰਸ ਹਾਈਡ ਕਰਨਾ ਪਊਗਾ, ਤਾਂ ਮੈਂ ਕਿਹਾ ਮੈਂ ਪਹਿਲਾਂ ਹੀ ਫਰੋਡ ਦੇ ਬੇਸ 'ਤੇ ਕਿਉਂ ਜਾਵਾਂ, ਵੀ ਕੱਲ੍ਹ ਨੂੰ ਜਿਹੜੀ ਚੀਜ਼ ਮੈਂ ਕੀਤੀ ਹੈ ਮੈਂ ਉਹੀ ਕਿਉਂ ਆਪਣੀ ਲੁਕਵਾਂ, ਤਾਂ ਮੈਂ ਜਦੋਂ ਸਰ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਵੀ ਕੁਛ ਵੀ ਹਾਈਡ ਨਹੀਂ ਕਰਨਾ ਪਊ, ਇੱਥੋਂ ਤੱਕ ਕਿ ਮੇਰੇ NSS ਦੇ ਸਰਟੀਫਿਕੇਟ ਵੀ ਉਹਨਾਂ ਨੇ SOP ਦੇ ਵਿੱਚ ਮੈਂਸ਼ਨ ਕੀਤੇ ਬਕਾਇਦਾ ਵੀ ਆਹ ਆਹ ਕੁਛ ਕੀਤਾ, ਤਾਂ ਹਰੇਕ ਚੀਜ਼ ਕਲੀਅਰ ਕੱਟ ਉਹਨਾਂ ਨੇ ਦੱਸੀ, ਅਤੇ ਮੈਨੂੰ ਇਹੀ ਚੀਜ਼ ਦਾ ਪਹਿਲੇ ਦਿਨ ਉਹਨਾਂ ਨੇ ਸ਼ਿਓਰਟੀ ਦਿੱਤੀ ਸੀ ਵੀ ਬਿਲਕੁਲ 1 ਨੰਬਰ ਸਾਰਾ ਕੁਛ ਹੋਊਗਾ, ਕੁਛ ਵੀ ਹਾਈਡ ਨਹੀਂ ਕੀਤਾ ਜਾਊਗਾ, ਤਾਂ ਜਿਹੜਾ ਕੋਰਸ ਤੂੰ ਖੁਦ ਚਾਹੁੰਦਾ ਉਸੇ ਕੋਰਸ ਦੇ ਵਿੱਚ, ਤੈਨੂੰ ਜਿਹੜੀ ਯੂਨੀਵਰਸਿਟੀ ਤੂੰ ਖੁਦ ਚਾਹੁੰਦਾ ਉਸੇ ਯੂਨੀਵਰਸਿਟੀ ਦੇ ਵਿੱਚ ਭੇਜਿਆ ਜਾਊਗਾ, ਤਾਂ ਮੇਰੇ ਨਾਲ ਸਾਰਾ ਕੁਝ ਜੈਨੂਅਨ ਹੋਇਆ ਬਿਲਕੁਲ ਹਜੇ ਤੱਕ, ਹੁਣ ਤੱਕ ਜਿਹੜਾ, ਅਤੇ ਹੁਣ ਵੀ ਅੱਗੇ ਹਜੇ ਫੀਸ ਮੇਰੇ ਤੋਂ ਕੁਛ ਨਹੀਂ ਲਈ ਗਈ, ਅਤੇ ਵੀਜ਼ਾ ਤੁਹਾਡੇ ਸਾਹਮਣੇ ਦੇ ਦਿੱਤਾ ਗਿਆ। ਅਤੇ ਉਹ ਕਿੰਨੀ ਵੀਜ਼ਾ ਹੁਣ ਜਿਹੜੀ ਵੀ ਫੀਸ ਹੋਊਗੀ ਤੁਸੀਂ ਹੁਣ ਭਰੋਗੇ ਕਾਲਜ ਜਿੱਥੇ ਤੁਸੀਂ ਜਾ ਰਹੇ ਹੋ? ਹਾਂਜੀ ਜੋ ਵੀ ਹੋਊਗੀ ਉਹ ਅੱਗੇ ਹੁਣ ਉਹ ਤਾਂ ਪੇ ਕਰਨੀ ਹੀ ਹੋਊਗੀ ਜਿਹੜੀ ਵੀ ਫੀਸ ਹੋਊਗੀ, ਬਟ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਵੀ ਮੇਰਾ ਜੋ ਵੀ ਸਟੱਡੀ ਸੀ, ਜੋ ਵੀ ਮੇਰੇ ਕੋਲ ਹੈ ਸੀ, ਸਭ ਕੁਛ ਉਹਨਾਂ ਨੇ ਕਲੀਅਰ ਕੀਤਾ, ਵੀ ਮੈਨੂੰ ਕੋਈ ਵੀ 2 ਨੰਬਰ ਵਾਲਾ ਜਾਂ ਫਰੋਡ ਵਾਲਾ ਸਿਸਟਮ ਨਹੀਂ ਹੋਇਆ ਵੀ ਹਾਂ ਹਾਈਡ ਕਰ ਲਓ ਜਾਂ ਨਾ ਹਾਈਡ ਕਰੋ, ਵੀ ਸਾਰਾ ਕੁਛ ਮੇਰੇ ਨਾਲ ਕਲੀਅਰ ਹੀ ਚੱਲਿਆ। ਮੈਂ ਬਾਕੀਆਂ ਨੂੰ ਮੈਂ ਇਹੀ ਕਹੂੰਗਾ ਵੀ ਕਦੇ ਵੀ ਜੋ ਕੰਸਲਟੈਂਟ ਚੂਜ਼ ਕਰਦੇ ਹੋ ਤਾਂ ਪਹਿਲਾਂ ਆਪਣੀਆਂ ਇਹ ਚੀਜ਼ਾਂ ਨੂੰ ਪਰਖੋ ਵੀ ਹਾਂ ਜਿਹੜਾ ਪਹਿਲਾਂ ਹੀ ਤੁਹਾਨੂੰ ਫਰੋਡ ਕਰਨ ਨੂੰ ਕਹਿ ਰਿਹਾ ਤਾਂ ਤੁਸੀਂ ਉਸ ਕੰਸਲਟੈਂਟ ਕੋਲ ਕਿਉਂ ਜਾ ਰਹੇ ਹੋ, ਤਾਂ ਮੈਂ ਤਾਂ ਵਿਨੇ ਹਰੀ ਸਰ ਹੀ ਰਿਕਮੈਂਡ ਕਰੂੰਗਾ ਕਿਉਂਕਿ ਮੈਨੂੰ ਖੁਦ ਇੱਥੋਂ ਜਦੋਂ ਮਿਲਿਆ ਸਾਰਾ ਕੁਛ ਤਾਂ ਮੈਂ ਟਰੱਸਟ ਵੀ ਕਰ ਸਕਦਾ ਕਿਉਂਕਿ ਉਹਨਾਂ ਨੇ ਮੈਨੂੰ ਜੋ ਕੁਛ ਦੱਸਿਆ 1% ਵੀ ਕਿਤੇ ਕੋਈ ਝੂਠ ਨਹੀਂ ਨਿਕਲਿਆ। ਤਾਂ ਆਪਾਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਹਾਂ, ਵਿਨੇ ਜੀ ਨੇ ਕਿਹਾ ਸੀ ਵੀ ਕੁੜੀਆਂ ਨੂੰ ਬਾਹਰ ਭੇਜਣਾ ਕਿਉਂਕਿ ਕੁੜੀਆਂ ਜ਼ਿੰਮੇਵਾਰ ਹੁੰਦੀਆਂ ਨੇ, ਉਹਨਾਂ 'ਤੇ ਭਰੋਸਾ ਜਦੋਂ ਇੱਕ ਵਾਰੀ ਤੁਸੀਂ ਕਰਦੇ ਹੋ ਤਾਂ ਉਹ ਨਹੀਂ ਤੋੜਦੀਆਂ ਹੈਗੀਆਂ। 18 ਸਾਲ ਦੀ ਕੁੜੀ ਹੈ, ਇਹਦਾ ਵੀਜ਼ਾ ਆਇਆ, ਫਾਦਰ ਸਾਹਿਬ ਵੀ ਉਹਨਾਂ ਦੇ ਨਾਲ ਨੇ, ਕਿੱਦਾਂ ਦਾ ਮੂਮੈਂਟ ਹੈ ਅਤੇ ਜਿੰਨਾ ਵੀ ਗਾਈਡ ਕੀਤਾ ਵਿਨੇ ਸਰ ਨੇ ਤੁਹਾਨੂੰ ਉਹ ਕਿਸ ਢੰਗ ਦੇ ਨਾਲ ਕੀਤਾ? ਵਿਨੇ ਸਰ ਨੇ ਜੋ ਵੀ ਸਾਨੂੰ ਗਾਈਡ ਕੀਤਾ ਹੈ ਉਹਨਾਂ ਦੇ ਗਲਾ ਕੋਲ ਵੱਧ ਕੇ ਹੀ ਆਇਆ ਸਾਡੇ ਕੋਲ, ਜੋ ਉਹਨਾਂ ਨੇ ਬੋਲਿਆ ਸੀ ਕਿ 1500 ਵਿੱਚ ਆਏਗਾ ਉਹਦੇ ਬਾਅਦ ਅਸੀਂ ਪੈਸੇ ਦੇਣੇ ਨੇ, ਲੇਕਿਨ ਹਾਲੇ ਤੱਕ ਅਸੀਂ ਪੈਸੇ ਨਹੀਂ ਦਿੱਤੇ, ਸਾਰਾ ਵੀਜ਼ਾ ਹੀ ਦੇ ਦਿੱਤਾ ਹੱਥੇ 'ਚ। ਜਿਹੜੇ ਕੰਸਲਟੈਂਟ ਹੁੰਦੇ ਆ ਪੈਸੇ ਪਹਿਲਾਂ ਮੰਗਦੇ ਹੁੰਦੇ ਨੇ, ਪਹਿਲੇ ਪੈਸੇ ਮੰਗਦੇ ਨੇ, ਉਹਦੇ ਬਾਅਦ ਵੀ ਕੰਮ ਹੋਏਗਾ ਨਹੀਂ ਹੋਏਗਾ ਉਹਦੀ ਗਰੰਟੀ ਵੀ ਨਹੀਂ ਹੁੰਦੀ, ਲੇਕਿਨ ਇੱਧਰ ਤਾਂ ਬਿਨਾਂ ਪੈਸੇ ਹੀ ਕੰਮ ਹੋ ਗਿਆ, ਹਾਲੇ ਵੀ ਅਸੀਂ ਕੁਝ 1 ਰੁਪਿਆ ਵੀ ਨਹੀਂ ਦਿੱਤਾ, ਸਿਰਫ ਅੰਬੈਸੀ ਫੀਸ ਹੀ ਦਿੱਤੀ ਹਾਲੇ ਤੱਕ। ਬਾਕੀ ਸਾਰਾ ਸਟਾਫ ਬਹੁਤ ਅੱਛਾ ਹੈ, ਗੱਲ ਕਰਨ ਵਿੱਚ ਵੀ ਕੰਮ ਕਰਨ ਵਿੱਚ ਵੀ ਹਰ ਚੀਜ਼ 'ਚ ਬੈਸਟ ਸਰਵਿਸ ਹੈ ਇਹਨਾਂ ਦੀ। ਸਾਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਅਸੀਂ ਜਿਨ੍ਹਾਂ ਨੂੰ ਵੀ ਕਹੀਏ ਨਾ ਉਹ ਆਪਣੇ ਸੁਪਨੇ ਇੱਥੇ ਹੀ ਪੂਰੇ ਕਰ ਸਕਦੇ ਨੇ, ਅਗਰ ਕਿਸੇ ਨੇ ਕਰਨੇ ਨੇ ਉਹ ਪੈਸੇ ਨਹੀਂ ਹਨ ਇੱਥੇ ਆ ਕੇ ਆਪਣੇ ਸੁਪਨੇ ਪੂਰੇ ਕਰ ਸਕਦੇ ਨੇ। ਸਾਨੂੰ ਤਾਂ ਇਹੀ ਹੈ ਬਸ ਸਾਰੇ ਆਉਣ ਜੁੜਨ ਔਰ ਵਿਨਿਆਰੀ ਸਾਰੇ ਕੋਲ ਲਵਾਉਣ ਵੀ ਜਾ ਆਪਣਾ ਔਰ ਅੱਗੇ ਵਧਣ, ਬਾਹਰ ਜਾ ਕੇ ਆਪਣੇ ਸੁਪਨੇ ਪੂਰੇ ਕਰਨ। ਸਰ
क्योंकि इंडिया में हम सबको पता है लाइक हम कुछ भी कर लें ग्रेजुएशन के बाद आप कितने की जॉब कर लोगे, बट हाँ अगर आप बाहर जाते हो और बेसिकली इतनी कम फीस भर के तो आप जल्दी अपनी एक इंडिविजुअल इंडिपेंडेंट लाइफ सेटअप कर सकते हो। मतलब हूँ सारी तैयारी हो गई है थोड़ी? हाँ जी, बस वीज़ा स्टैम्पिंग होके आना है तो दैट्स ऑल, बाकी शॉपिंग वगैरह चलेगी तो फिर अभी हो जाएगा सारा जल्दी। पढ़ाई का सोचे कि उत्थे जाके किस तरीके की पढ़ाई करनी है? हाँ, जो मेरे कोर्स हैं पर्टिकुलरली नेटवर्किंग और कंप्यूटर्स रिलेटेड, मेरी फील्ड भी यही थी 12th तक नॉन मेडिकल, और मैं उसी लाइन में ट्राई करूँगी। साथ साथ मैं नेल टेक्नीशियन हूँ तो मैं उस चीज़ में थोड़ा ट्राई करूँगी, क्योंकि ब्यूटी इंडस्ट्री आजकल स्केल पे है और इस चीज़ की डिमांड भी है आजकल ज़्यादा। देखो बेटी ने तो पूरा प्लान बनाया होया भी मैं उत्थे जाके ये चीज़ें करनी है। तो विनय जी वार बार ना अपनी वीडियोज़ के अजकल जिक्र करते हैं कि मुंडे जिहड़े ने किते ना किते फिर थोड़े अनगैली किते ना किते वरत देंदे ने, पर कुड़ियां नू तुसी एक बार जे समझा के भेजो तो उन्हां दे दिमाग च गल रहिंदी आ। समझाण दी लोड़ ही नहीं है, देखो तुसी भी कुड़ी हो ते इह भी कुड़ी है, कुड़ियां नू समझाण दी लोड़ नहीं है। तुसी अज देखो इत्थे बह के तुसी साडा इंटरव्यू लै रहे हो, गलबात करो, तुसी ते अपना फील्ड अपना अच्छे तरीके निभा रहे हो ना, तुहाडे भी पेरेंट्स तुहाडे ते इतना विश्वास करके तुहानू भेज रहे ने, तो असं भी चाहते हैं कि बच्चे बाहर जाने अपना अपनी अच्छी जिंदगी जीन, अपने आप को सैट कर। दो दिन बाद कुड़ी चली है बाहर, तो उदा भी थोनू बाकी सारिया लड़कियों के नाल मिलाया जेडे काम दे विच नाल नाल पढ़ाई दे विच भी चंगे ने, तो दो दिन सारे तैयारियां हो गई ने हुण? हाँ जी, हाँ जी। इन्हां दे नाल ने सर किद्दां इनफॉर्मेशन मिली, क्योंकि सर दे वल्लों विनय सर दे वल्लों ये एक कह सकदे कि एक मुहिम चलाई गई है उन्होंने, है ना, कि बच्चे जो सपना देखते हैं जो तुसीं फाइनैंशियली भी ठीक नहीं हो तुहानूं तां भी भेज देंदे ने। यूट्यूब तो सानूं मिली सी खबर, तो यूट्यूब में एक्चुअली सुबह मॉर्निंग टाइम देखते रहना विनय सर दी, असीं पहलां संगरूर भी ट्राई किया, बरनाले भी ट्राई किया, तो धूरी मलेरकोटला ट्राई किया, यानी कि 20-22 लाख तो घट नीचे बोल नहीं रहे, तो लोन भी अप्लाई करता सी, फीस भी भरती सी, पर विनय सर का जो असी देखिया $1500 वाला, तो असी फोन करके अगले दिन ही विनय हरी को विजिट किया, तो सानू दस्या भी $1500 च कनेडा बस फिर जी ला लिया सी। हाँ जी, हाँ जी, बाकी जी फीस सी $1500 सी आफ्टर वीजा, पहला रुपया नहीं लिया, कोई 1 रुपया भी कुछ नहीं बोलिया, आफ्टर वीजा सी, वीजा आने तक सानू $1500 दिता है। अच्छा। हाँ, ओनली $1500 सी वीजा, आफ्टर वीजा दिता है, पहला 1 रुपया नहीं दिता, ना इन्होंने मंगया ही है ना असी कुछ गया ही। आप भी नहीं मंगया? नहीं नहीं, आप नहीं मंगया, इन्होंने कुछ नहीं मंगया, पर ये बड़ा शौक ही सी $1500 च कनेडा। एक बारी तो झटके मतलब जो आप सुनते हैं ना किसी भी यकीन नहीं होंगे भी सच भी है, तो बंदा ना कई बार इदा ही छड़ देता कि यार मैं तो लगता कि नहीं इदा कि हो सकता। मैडम लोग वैसे कहते भी फ्रॉड है, पर नहीं विश्वास करना पे सू, विश्वास हाँ सफल हो गया, मुकम्मल हो गया, पर साढ़े सुपने से साड़ी गुड़िया बाहर जाए, तो साढ़े भी फिर इस सुपने साढ़े पूरे होने गुड़िया के, असं भी जावे, मेरा छोटा लड़का एक वह भी कर रहा स्टडी, असं वह भी फैल इन्हें तो लवानी है, रिश्तेदार भी बहुत खुश ने, साडे रिश्तेदार भी कहंदे असीं फाइल उहनां तों लवाउणी है। मां नूं भी चाह हुंदा है ना, मां नूं सब तों ज़्यादा चाह हुंदा है, मां नूं चाह ज़्यादा हुंदा जी कनेडा घूमण दा, कनेडा घूमण दा है ना जी। हां फिर हुण बेटी दे थ्रू पूरा होणा है कनेडा घूमण? बिल्कुल जी, बच्चे नूं देखो, बच्चे ने मेहनत कीती है जी, मां प्यो ने पैसे लाए ने, बच्चे ने मेहनत करके इत्थे तक पहुंचिया, साडा सुपना नहीं, सानूं तां विश्वास नहीं हो रहा भी साडी बेटी कनेडा जा रही है, सच्ची बाय गॉड सानूं तां बिल्कुल विश्वास नहीं हो रहा। दो दिन रह गए, दो दिन बाद बेटी चली जाएगी कनेडा। बस बहुत बहुत धन्यवाद विनय हैरी सर दा एंड इन्हां दी टीम दा जिन्हां ने सानूं इत्थे तक पहुँचाया, बहुत ज़्यादा भरोसा सानूं इन्हां ते, बहुत लोगों ने कहा नहीं ये हो नहीं सकता जी विनय हैरी ये है वो है फ्रॉड है जे, पर विश्वास नहीं किया किसी पर, सानूं दिख रहा क्योंकि आफ्टर वीजा ना पहला तो रुपया नहीं देना, कुछ नहीं देना, कुछ भी नहीं, कुछ भी नहीं, पहला कुछ नहीं, इन्होंने 1 रुपया नहीं लिया, किसी टीम ने नहीं लिया, किसी ने पैसे बारे गल ही नहीं की, उन्होंने कहा साढ़े को बहुत वधिया स्टाफ ने भी साडा बहुत गाइडनस किया, बहुत सानू जो फोन करते फोन चकते रहे हाँ जो मान लो नहीं, हाँ ये गल नहीं है कि भी आप फोन किया स्टाफ ने फोन नहीं चक्या, असं किसी के राय ले उतरे ने जी, फोन पर खरे उतरे ने, हर एक काम फोन पर होया, एवें नहीं सानू इतने गेड़े मराए ने जहाँ ने सू हरासमेंट की, बिल्कुल नहीं, इन्नी नाइस इन्हों की टीम है, बहुत वधिया काम किया इन्होंने, और एक महीने के सारा काम प्रॉपर हो गया, पूरा कंप्लीट
ਯੈਸ ਸੋਚਿਆ ਨਹੀਂ ਸੀ ਮਹੀਨੇ ਬਾਅਦ ਆਫਟਰ ਵਿੱਚ ਬਹੁਤ ਮੈਂ ਪੁੱਛ ਸੱਤ ਬੈਂਡ ਵਾਲੇ ਰਿਫਿਊਜ਼ਲ ਆਈਆਂ ਜੀ ਮੈਂ ਬਹੁਤ ਨਾਲ ਟਰਾਈ ਕੀਤਾ ਵੀ ਤੁਹਾਡੀ ਕੁੜੀ ਦਾ ਕੀ ਬਣਿਆ ਸੱਤ ਬੈਂਡ ਨੇ ਜੀ ਰਿਫਿਊਜ਼ਲ ਆ ਗਈ ਵਿਨੇ ਹੈਰੀ ਪੁੱਛੋ ਵਿਨੇ ਹੈਰੀ ਨਹੀਂ ਹਜੇ ਵਿਨੇ ਹੈਰੀ ਕੋਲ ਨਹੀਂ ਮੈਂ ਜੀ ਮੈਂ ਲਵਾ ਰਿਹਾ ਵਿਸ਼ਵਾਸ ਨਹੀਂ ਹੈਗਾ ਨਹੀਂ ਜੀ ਪਰ ਹੁਣ ਪਤਾ ਲੱਗ ਰਿਹਾ ਲੋਕਾਂ ਨੂੰ ਵੀ ਹਾਂ ਹੈ ਵਿਨੇ ਹੈਰੀ ਕੁਛ ਤਾਂ ਹੈ ਔਲਰੇਡੀ ਪਤਾ ਲੱਗ ਜਾਏਗਾ ਦੋ ਦਿਨਾਂ 'ਚ ਜਾਣ ਕੇ ਉਹ ਜਿਵੇਂ ਬੰਬ ਧਮਾਕਾ ਹੋਣਾ ਬਲਾਸਟ ਹੋਣਾ ਉਹ ਹੋ ਜਾਏਗਾ ਕਿਉਂਕਿ ਅਸੀਂ ਐਕਚੁਲੀ ਕਿਸੇ ਰਿਸ਼ਤੇਦਾਰ ਨੂੰ ਭੈਣ ਭਾਈ ਨੂੰ ਬਹੁਤ ਘੱਟ ਦੱਸਿਆ ਉਹ ਅਸੀਂ ਦੱਸਣਾ 7-30 ਤਰੀਕ ਨੂੰ ਫਿਰ ਲੋਕਾਂ ਨੂੰ ਜਿਵੇਂ ਤੁਸੀਂ ਕਹਿੰਦੇ ਨਾ ਬਲਾਸਟ ਹੋਣਾ ਫਿਰ ਪਤਾ ਲੱਗੇ ਵੀ ਹਾਂ ਵੀ ਇਹ ਸਹੀ ਹੈ ਖਰੇ ਉਤਰੇ ਆ ਵਿਨੇ ਹੈਰੀ ਇਹ ਗੱਲ ਸਹੀ ਹੈ ਇਹ ਨਹੀਂ ਹੈਗਾ ਬਾਕੀ ਇਹ ਮੇਨ ਗੱਲ ਆਪਾਂ ਮੰਨ ਲਓ 22 ਲੱਖ ਰੁਪਈਆ ਲਾ ਕੇ ਨਾ ਜਿਹੜਾ ਇਹਨਾਂ ਨੇ ਸਾਡਾ ਮਾਣ ਸਤਿਕਾਰ ਕੀਤਾ ਇਹ ਕੋਈ ਨਹੀਂ ਕਰ ਸਕਦਾ ਜਿਨ੍ਹਾਂ ਨੇ ਅੱਜ ਬੁਲਾ ਕੇ ਸਾਨੂੰ ਮਾਣ ਦਿੱਤੇ ਇੱਜ਼ਤ ਮਾਣ ਇਹ ਸਭ ਤੋਂ ਬੈਸਟ ਮੰਨਿਆ ਜਾਂਦਾ ਇਹਨਾਂ ਗੱਲਾਂ ਦਾ ਵੀ ਬਾਕੀ ਇਹਨਾਂ ਨੇ ਅੱਗੇ ਵੀ ਸਾਡੇ ਬੱਚੇ ਨੂੰ ਜ਼ਿੰਮੇਵਾਰੀ ਲਈ ਅੱਗੇ ਤੱਕ ਪੀ ਆਰ ਤੱਕ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਤੁਹਾਡੇ ਬੱਚੇ ਨੂੰ ਅਸੀਂ PR ਵੀ ਦਵਾਂਗੇ ਤੁਹਾਡੇ ਬੱਚੇ ਨਹੀਂ ਸਾਡੇ ਬੱਚੇ ਇਹ ਗੱਲ ਨਹੀਂ ਹੋਈ ਇਹ ਸਾਨੂੰ ਇਸ ਗੱਲ ਦਾ ਬਹੁਤ ਕੌਨਫੀਡੈਂਸ ਹੋਇਆ ਵੀ ਸਾਡੇ ਬੱਚੇ ਜਾਣੀ ਸੇਫ ਹੈ ਪਹਿਲਾਂ ਮਨ 'ਚ ਡਰ ਨਹੀਂ ਹੁੰਦਾ ਮੈਮ ਸੱਤ ਸਮੁੰਦਰ ਪਾਣ ਜਾਣਾ ਹਾਂ ਛੋਟੀ ਉਮਰ ਹੈ ਅਤੇ ਆਪਾਂ ਮਤਲਬ ਪੰਜਾਬ 'ਚ ਹਾਂ ਪੰਜਾਬ 'ਚ ਤਾਂ ਦੁੱਖ ਤਕਲੀਫ ਹੈ ਬੱਸ 'ਤੇ ਵੀ ਜਾਵਾਂਗੇ ਗੱਡੀ ਕਰਾ ਕੇ ਵੀ ਜਾਵਾਂਗੇ ਹੁਣ ਸੱਤ ਸਮੁੰਦਰ ਪਾਰ ਬਿਨਾਂ ਵੀਜ਼ੇ ਤਾਂ ਅਸੀਂ ਜਾ ਨਹੀਂ ਸਕਦੇ ਉੱਥੇ ਵੀ ਆਲਰੇਡੀ ਅਕਤੂਬਰ ਦੇ ਵਿੱਚ ਸਰ ਦਾ ਉੱਥੇ ਦਫ਼ਤਰ ਖੁੱਲ੍ਹ ਜਾਣਾ ਉਹਨਾਂ ਨੇ ਉੱਥੇ ਵੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਬੱਚੇ ਦਾ ਉੱਥੇ ਵੀ ਧਿਆਨ ਰੱਖਾਂਗੇ ਕੰਮ ਤੱਕ ਜੇ ਤੁਹਾਡਾ ਬੱਚਾ ਨਹੀਂ ਫੋਨ ਚੱਕੂਗਾ ਉਹਦੀ ਵੀ ਸਾਡੀ ਜ਼ਿੰਮੇਵਾਰੀ ਹੈ ਹਾਂਜੀ ਬਿਲਕੁਲ ਉਹਨਾਂ ਨੇ ਹਾਂਜੀ ਪਿਓ ਕਿੱਦਾਂ ਤਰ੍ਹਾਂ ਇਹ ਪੂਰੀ ਰਿਸਪੋਂਸੀਬਿਲਟੀ ਲਈ ਹੈ ਬਿਲਕੁਲ ਸਾਨੂੰ ਕੋਈ ਡਰ ਨਹੀਂ ਹੈਗਾ ਕਿਉਂਕਿ ਸਾਡੇ ਨਾਲ ਵਿਨੇ ਸਰ ਨੇ ਉਹਨਾਂ ਨੇ ਸਾਨੂੰ ਇੰਨਾ ਭਰੋਸਾ ਦਵਾਇਆ ਕਿ ਇੱਥੋਂ ਜਦੋਂ ਇੱਥੋਂ ਖਰੇ ਉੱਤਰ ਗਏ ਸਾਡੇ ਫੋਨ 'ਤੇ ਇੱਥੋਂ ਅਸੀਂ 400 ਕਿਲੋਮੀਟਰ ਦੇ ਦੂਰੀ ਤੋਂ ਅਸੀਂ ਫਾਈਲ ਲਾਈ ਹੈ ਜਦਕਿ ਸਾਡੇ ਕੋਲ ਲੋਕਲ ਵਾਲਿਆਂ ਨੇ ਸਾਨੂੰ ਇੰਨਾ ਸਾਥ ਨਹੀਂ ਦਿੱਤਾ ਜਦਕਿ ਸਾਨੂੰ ਅਸੀਂ ਚੰਡੀਗੜ੍ਹ ਆ ਕੇ ਫਾਈਲ ਲਵਾਈ ਹੈ ਸਾਡਾ ਪੂਰਾ ਪ੍ਰੋਪਰ ਕੰਮ ਹੋਇਆ ਬਿਲਕੁਲ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਕੋਈ ਠੱਗੀ ਵਾਲਾ ਨਹੀਂ ਕੋਈ ਕਿਸੇ ਵੀ ਸਟਾਫ ਨੇ 1 ਰੁਪਿਆ ਨਹੀਂ ਲਿਆ ਨਹੀਂ ਹਾਂ ਆਫਟਰ ਵੀਜ਼ਾ ਸੱਚ ਹਾਂ ਇਹ ਗੱਲ ਸਹੀ ਹੈ ਡੱਬਾ ਵੀ ਅਸੀਂ ਉਸਦੇ ਲੈ ਕੇ ਆਏ ਆਫਟਰ ਵੀਜ਼ਾ ਪੰਜਾਬੀ 'ਚ ਗੱਲ ਹੈ ਡੱਬਾ ਵੀ ਅਸੀਂ ਉਸਦੇ ਲੈ ਕੇ ਆਏ ਆਫਟਰ ਵੀਜ਼ਾ ਵੀ ਚਲੋ ਦੇਖੋ ਖੁਸ਼ੀ ਦਾ ਮੌਕਾ ਤਾਂ ਪਰਮਾਤਮਾ ਸਭ ਨੂੰ ਦੇਵੇ ਸਭ ਦੇ ਬੱਚੇ ਆਪਣੇ ਬੱਚੇ ਹੀ ਹੈ ਜੇ ਆਪਾਂ ਗਰੀਬ ਪਰਿਵਾਰ ਮਗਰ ਜਾਈਏ ਤਾਂ ਵੀਨੇ ਸਰ ਕੋਲ ਆਓ ਉਹ ਸੁਣਦੇ ਵੀ ਹੋਣਗੇ ਆਪਾਂ ਇਹ ਕਹਿ ਰਹੇ ਵੀ ਜਦੋਂ ਕਿ ਸਾਡੇ ਅਸੀਂ ਗਰੀਬ ਸੀ ਸਾਡੇ ਕੋਲ ਕੋਈ ਜਾਇਦਾਦ ਜ਼ਮੀਨ ਨਹੀਂ ਹੈਗੀ ਜਦਕਿ ਸਾਡਾ ਬੱਚਾ ਵੀ ਨੇ ਸਰ ਬੜੀ ਆਸਾਨੀ ਨਾਲ ਬਾਹਰ ਭੇਜ ਰਹੇ ਨੇ ਹੈ ਨਾ ਇਹਨਾਂ ਨੂੰ ਦੇਖ ਕੇ ਸਾਡੇ ਖਾਨਦਾਨ ਦੇ ਜਿਹੜੇ ਹੋਰ ਬੱਚੇ ਵੀ ਉਹ ਵੀ ਪੜ੍ਹਨ ਉਹ ਵੀ ਪੜ੍ਹ ਕੇ ਵਿਨੇ ਸਰ ਕੋਲ ਆਉਣ ਇੱਥੇ ਦਫ਼ਤਰ ਇਹਨਾਂ ਦੀ ਸਲਾਹ ਨਾਲ ਬੱਚੇ ਬਾਹਰ ਭੇਜਣ ਸਰਕਾਰ ਹੋ ਜਾਏਗਾ ਮਾਂ ਪਿਓ ਕਿਉਂਕਿ ਬੱਚਿਆਂ ਨਾਲ ਹੀ ਆਪਾਂ ਜਾ ਸਕਦੇ ਹਾਂ ਸਾਡੇ ਕੋਲ ਤਾਂ ਕੋਈ ਹੋਈ ਨਹੀਂ ਅਸੀਂ ਕਿਵੇਂ ਜਾਵਾਂਗੇ ਉਮੀਦਾਂ ਨੇ ਨਹੀਂ ਜੀ ਸਹੀ ਆ ਉਮੀਦਾਂ ਪੇਰੈਂਟਸ ਨੂੰ ਜਵਾਕਾਂ ਤੋਂ ਹੁੰਦੀਆਂ ਨੇ ਹਾਂਜੀ ਅਤੇ ਖਰੇ ਵੀ ਉਤਰਨਾ ਹੋ ਨਾ ਹਾਂਜੀ ਹੁਣ ਬਾਕੀ ਸਾਰੀ ਚੀਜ਼ਾਂ ਹੋ ਮੰਮੀ ਡੈਡੀ ਦਾ ਟਾਈਮ ਖਤਮ ਆਪਣਾ ਟਾਈਮ ਸ਼ੁਰੂ ਹੈ ਬੱਚੇ ਨੇ ਇਹ ਕੁੜੀਆਂ ਨੇ ਜਿਨ੍ਹਾਂ ਦੇ ਵਿੱਚ ਅੰਦਰ ਭਰਿਆ ਹੁੰਦਾ ਕਿ ਨਹੀਂ ਜੇ ਪੇਰੈਂਟਸ ਨੇ ਵਿਸ਼ਵਾਸ ਕੀਤਾ ਤਾਂ ਉਹਦੇ ਉੱਤੇ ਖਰੇ ਉਤਰਨਾ ਅਤੇ ਦੋ ਦਿਨਾਂ 'ਚ ਕੁੜੀ ਜਿਹੜੀ ਹੈ ਬਾਹਰ ਚੱਲੀ ਹੈ ਅਤੇ ਬਾਅਦ ਦੇ ਵਿੱਚ ਤਾਂ ਜਿਵੇਂ ਇਹਨਾਂ ਦੇ ਪੇਰੈਂਟਸ ਨੇ ਵੀ ਦੱਸਿਆ ਕਿ ਸਾਰੀ ਚੀਜ਼ਾਂ ਦਾ ਸਾਰ ਲਿਆ ਜਾਏਗਾ ਐਵੇਂ ਨਹੀਂ ਹੈ ਕਿ ਬਸ ਇੱਥੋਂ ਭੇਜਤਾ ਤਾਂ ਸਾਡੀ ਡਿਊਟੀ ਖਤਮ ਪੂਰਾ ਇੱਕ ਫਰਜ਼ ਜਿੱਦਾਂ ਇੱਕ ਫੈਮਿਲੀ ਦੇ ਨਾਲ ਆਪਾਂ ਰਹਿੰਦੇ ਹਾਂ ਹਰ ਗੱਲਬਾਤ ਜਿਹੜੀ ਹੈ ਕੀਤੀ ਜਾਏਗੀ